श्री नानक अंगद गुरु अमरदास पद बंद रामदास अर्जन गुरु बार श्री हर गोबिंद हरि राय हर कृष्ण गुर तेग बहादुर चंद दसवें गोबिंद सिंह गुरु नमो चरण अरबिंद जिसमें है अमृत ज्ञान है माणक भगत वैराग श्री गुरु ग्रंथ साहिब उदत बंदों करे अनुराग श्री गुरु शब्द कमाए दिन जीते पंच विकार तिन संतन को वंदना सिर चरणन पर तार एक अंकारा सतगुरु तेहे प्रसाद सच होए वाहे गुरु जी की फतेह विघ्न विनाशन सोए वाहे गुरु जी की फतेह विघ्न विनाशन सोए सतनाम श्री वाहे गुरु साहिब जी तिम सतगुर को महद प्रकाश वरण्यो बार विच द्वादस रास एक रास जिम सूरज चले बहुर दूसरी गमनत मिले तिम सतगुर को महद प्रकाश वाहे गुरु जी का खालसा वाहे गुरु जी की फतेह तन तन सतगुरु श्री गुरु तेग बहादुर साहब महाराज जी दे महान परम पवित्र बंदगी अस्थान गुरुद्वारा श्री भोरा साहब जी विखे सतगुरु श्री गुरु ग्रंथ साहिब महाराज दे हजूर सजे हुए दीवाना दे विच हाजरियां भर रहे पातशाह दे पावन अस्थाना दे दर्शन दीदारे यात्रावां कर रहे गुरु प्यारी खालसा साध संगत जी महाराज जी ने सानू बड़ा सोहना मौका ये समा बख्शिया है जिंदगी दा जिहड़ा गुरां दी संगत दे विच गुरु दरबारां दीआं हाजरियां भरदिआं बतीत हो रहा है यही समा परमेश्वर दे दर प्रवान कबूल पैंदा है। चल रही लड़ीवार गुरु इतिहास दी कथा विचार जिस दे विच धन धन श्री गुरु तेग बहादुर साहिब महाराज दे जीवन दे प्रसंग आपां सरवण कीते हन। नावें पातशाह जी ने धर्म रखण वास्ते शहादत दित्ती है। गरीब नवाज सतगुरां दा पावन शीश लै के भाई जैता जी आनंदपुर साहिब नूं तुरे ने दिल्ली तों ते धड़दा पवित्र धड़दा संस्कार लखी शाह बनजारे सिख ने अपने नाल होर बनजारियां नूं लै के 600-700 गड्डा चांदनी चौक अंदर लिजा के ते जुगती ना शरीर महाराज दा लद के लियांदा ते संस्कार कर दिता जिथे ना बाहर अपने छप्पर बनाए सन उहदे च अंगीठा तैयार करके पहला अंगीठे नूं चिखा नूं अगन दिते फिर बाहर अपने घर नूं भी अग ला दिती ते जदों अद्धियों ज़्यादा वेखिया भी संस्कार हो गया फिर रौला पाया भी साडा घर सड़ जिहड़ा है वह अग दे नाल सड़ गया है। नेड़े तेड़े दे लोग भी इकट्ठे होए उदों तीकर सारा कार्ज हो चुका सी किसी की कोई वाह नहीं गई लखी शाह बनजारा बैराग कर रहा है वेखण वाले सोचते हैं भी घर सड़ गया तां रोंदा है पर वैराग गुरसिख दे अंदर सतगुरु महाराज साहिब सच्चे पातशाह दे सचखंड जाण करके सी भी सचखंड चले गए धड़ दा संस्कार भी लोग छिप के करना पिया
ਫਿਰ ਉੱਥੇ ਮਹਾਰਾਜ ਦੇ ਅਗਲੇ ਦਿਨ ਸਾਰੇ ਅੰਗੀਠੇ ਨੂੰ ਦੋ ਗਾਗਰਾਂ ਵੱਡੀਆਂ ਵੱਡੀਆਂ ਪਾ ਕੇ ਪਿੱਤਲ ਦੀਆਂ ਦੇ ਵਿੱਚ ਤਾਂਬੇ ਦੀਆਂ ਉਹ ਗਾਗਲਾਂ ਦੇ ਵਿੱਚ ਪਾ ਕੇ ਰੱਖ ਦਿੱਤੇ ਹੇਠਾਂ ਧਰਤੀ 'ਤੇ ਦੱਬਤੇ। ਮਹਾਰਾਜ ਦੇ ਅੰਗੀਠੇ ਦੇ ਵਿੱਚ ਅਸਤ ਫੁੱਲ ਆਦਿਕ ਉੱਤੇ ਛੱਪਰ ਬਣਾ ਕੇ ਦੇਸੀ ਘਿਓ ਦਾ ਦੀਵਾ ਬਾਲਦੇ ਰਹੇ। ਫਿਰ ਸਮਾਂ ਪਾ ਕੇ ਅਸਥਾਨ ਪ੍ਰਗਟ ਹੋਇਆ ਨੂੰ ਰਕਾਬਗੰਜ ਕਹਿੰਦੇ ਦਿੱਲੀ 'ਚ ਹੁਣ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਧੜ ਦਾ ਸੰਸਕਾਰ ਕੀਤਾ। ਸੋ ਇਸ ਤੋਂ ਬਾਅਦ ਫਿਰ ਜਿੱਦਣ ਮਹਾਰਾਜ ਨੂੰ ਸ਼ਹੀਦ ਕੀਤਾ ਸੀ, ਭਾਈ ਮਤੀ ਦਾਸ ਜੋ ਸ਼ਹੀਦ ਹੋਇਆ ਮਹਾਰਾਜ ਤੋਂ ਪਹਿਲਾਂ, ਔਰੰਗਜ਼ੇਬ ਬਾਦਸ਼ਾਹ ਦੀ ਕਚਹਿਰੀ ਦੇ ਉਹਦੇ ਘਰ ਵਿੱਚ ਜਾ ਕੇ ਸੁੱਤੇ ਪਏ ਦਾ ਮੰਜਾ ਫੜ ਕੇ ਰਾਤ ਨੂੰ ਉਲਟਾ ਕੇ ਥੱਲੇ ਸਿੱਟ ਦਿੱਤਾ। ਔਰੰਗਜ਼ੇਬ ਨੂੰ ਮਾਰਨਾ ਤਾਂ ਚਾਹੁੰਦਾ ਸੀ ਪਰ ਗੁਰੂ ਤੇਗ ਬਹਾਦਰ ਸਾਹਿਬ ਤੋਂ ਡਰਦਿਆਂ ਕੁਝ ਕਿਹਾ ਨਹੀਂ ਸ਼ਹੀਦ ਸਿੱਖ ਨੇ। ਅਤੇ ਫਿਰ ਹੜਬੜਾ ਕੇ ਔਰੰਗਾ ਉੱਠਿਆ ਤਾਂ ਕੰਨਾਂ 'ਚ ਆਵਾਜ਼ ਸੁਣੀ ਵੀ ਅੱਜ ਤੋਂ ਬਾਅਦ ਜੇ ਦਿੱਲੀ 'ਚ ਰਾਤ ਸੁੱਤਾਂ ਤਾਂ ਤੈਨੂੰ ਮਾਰ ਦੂੰ। ਬੜਾ ਡਰਿਆ, ਪਹਿਰੇਦਾਰ ਸੱਦੇ, ਰਾਤ ਚਿੰਤਾ ਵਿੱਚ ਸੋਚਦਿਆਂ ਹੀ ਲੰਘਾਈ। ਕਿਸੇ ਨੂੰ ਦੱਸਦਾ ਨਹੀਂ ਆਪਣੇ ਅੰਦਰ ਦਾ ਡਰ ਵੀ ਮਤਾਂ ਕਿਤੇ ਮਖੌਲ ਹੀ ਕਰਨ ਸਾਰੇ ਵੀ ਲੈ, ਔਰੰਗਜ਼ੇਬ ਤਾਂ ਡਰਪੋਕ ਹੀ ਬੜਾ ਹੈ, ਮੇਰੀ ਨਿੰਦਾ ਹੋਵੇਗੀ। ਇਸ ਤਰ੍ਹਾਂ ਇਹਨੇ ਗੱਲ ਛੁਪਾ ਲਈ ਹੈ। ਅਤੇ ਕਵੀ ਜੀ ਕਹਿੰਦੇ ਉਸ ਤੋਂ ਬਾਅਦ ਫਿਰ ਰਾਤ ਦਿੱਲੀ ਦੇ ਵਿੱਚ ਨਹੀਂ ਸੁੱਤਾ ਔਰੰਗਜ਼ੇਬ, ਉਹ ਬਾਹਰ ਹੀ ਸੌਂਦਾ ਰਿਹਾ ਹੈ। ਉਹ ਫਿਰ ਅੱਗੇ ਜਿਵੇਂ ਕਥਾ ਆਊਗੀ ਉਹ ਕਹਿੰਦੇ ਫਿਰ ਕਹਾਂਗੇ। ਅਤੇ ਇੱਦਾਂ ਕਹਿੰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜੀਵਨ ਦੀ ਕਥਾ ਸਮਾਪਤ ਕੀਤੀ ਹੈ। ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ ਕਥਾ ਆਰੰਭ ਹੋ ਰਹੀ ਹੈ। ਉਹਦੇ ਵਿੱਚ ਹੀ ਸੀਸ ਦੇ ਸੰਸਕਾਰ ਦੀ ਕਥਾ ਵੀ ਆ ਜਾਵੇ ਕਿ ਜਦੋਂ ਕਲਗੀਧਰ ਮਹਾਰਾਜ ਦੇ ਜੀਵਨ ਦੀ ਕਥਾ ਆਰੰਭ ਹੋਵੇਗੀ। ਅਤੇ ਨਾਲ ਹੀ ਕਵੀ ਜੀ ਆ ਜੋ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਇਹ ਗੁਰਾਂ ਦੇ ਪਵਿੱਤਰ ਜੀਵਨ ਵਾਲੇ ਗ੍ਰੰਥ ਦਾ ਨਾਮ ਰੱਖਿਆ ਹੈ। ਇਹਦਾ ਨਾਮ ਗੁਰਪ੍ਰਤਾਪ ਸੂਰਜ ਗ੍ਰੰਥ ਕਿਉਂ ਹੈ? ਇਹ ਜਿਵੇਂ ਸੂਰਜ ਦੇ ਪ੍ਰਕਾਰ ਦੇ ਨਾਲ ਸਾਰੀ ਕਥਾ ਕਹੀ ਹੈ, ਇਹ ਵੀ ਕਵੀ ਜੀ ਸਾਨੂੰ ਅੱਜ ਜਣਾਉਣਗੇ ਵੀ ਜਿਵੇਂ ਸੂਰਜ ਚੜ੍ਹਦਾ ਹੈ ਇਵੇਂ ਮੰਨ ਲਓ ਵੀ ਗੁਰੂ ਨਾਨਕ ਸਾਹਿਬ ਦੀ ਜੋਤ ਪ੍ਰਕਾਸ਼ੀ ਹੈ। ਅਤੇ ਜਿਵੇਂ ਜਿਵੇਂ ਉਹ ਸੰਗਰਾਂਦ ਤੋਂ ਬਾਅਦ ਰਾਸ ਬਦਲਦਾ ਏ, ਉਤਰੈਣ ਦਖਰੈਣ ਵਿੱਚ ਜਾਂਦਾ ਹੈ, ਛੇ ਰੁੱਤਾਂ ਹੁੰਦੀਆਂ ਨੇ ਜਿਵੇਂ ਦੋ ਦੋ ਮਹੀਨਿਆਂ ਦੀਆਂ, ਉਹ ਪ੍ਰਕਰਨ ਲੈ ਕੇ ਗੁਰਾਂ ਦੀ ਜੋ ਕਥਾ ਕਹੀ ਹੈ ਉਹ ਸਾਰਾ ਹੀ ਸਾਨੂੰ ਹੁਣ ਗਿਆਨ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਕਰਾ ਕੇ ਅਤੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਥਾ ਆਰੰਭ ਕਰਨਗੇ। ਸੋ ਆਓ ਬੜੇ ਪਿਆਰ ਸਤਿਕਾਰ ਦੇ ਨਾਲ ਸਾਹਿਬਾਂ ਦਾ ਪਵਿੱਤਰ ਚਰਨ ਕਮਲਾਂ ਦਾ ਧਰੀਏ ਧਿਆਨ, ਰਸਨਾ ਕਰੋ ਪਵਿੱਤਰ ਸਾਰੀ ਹੀ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਹੇਠਾਂ ਦਵਾਦਸ਼ ਪੂਰਨ ਰਾਸ। ਕਵੀ ਭਾਈ ਸੰਤੋਖ ਸਿੰਘ ਜੀ ਔਰੰਗਜ਼ੇਬ ਵਾਲੀ ਸਾਖੀ ਕਹਿ ਕੇ ਕਿ ਜਿਵੇਂ ਰਾਤ ਫਿਰ ਦਿੱਲੀ ਵਿੱਚ ਸੁੱਤਾ ਨਹੀਂ, ਉਹ ਕਥਾ ਦਾ ਕਹਿੰਦੇ ਪ੍ਰਸੰਗ ਅੱਗੇ ਦਸਵੇਂ ਪਾਤਸ਼ਾਹ ਦੇ ਜੀਵਨ ਵਿੱਚ ਕਹਾਂਗਾ। ਪਰ ਇੱਥੇ ਜਿਹੜੀ ਬਾਰ੍ਹਵੀਂ ਰਾਸ ਹੈ ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਥਾ ਕਹੀ ਉਹਨੂੰ ਸੰਪੂਰਨ ਕਰਦਾ ਹਾਂ। ਬਾਰਾਂ ਮਾਸ ਬਾਰਾਂ ਮਹੀਨਿਆਂ 'ਚ ਵਰਤਦਾ ਹੈ, ਇੱਕ ਮਹੀਨੇ ਦੇ ਵਿੱਚ 30 ਦਿਨ ਦੇ ਕਰੀਬ ਸਮਾਂ ਰਹਿ ਕੇ ਫਿਰ ਜਦੋਂ ਉਹ ਦੂਸਰੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਵੀ ਗੁਰੂ ਸਾਹਿਬ ਜੀ ਦੀ ਕਥਾ ਮੈਂ ਕਹੀ ਹੈ, ਕ੍ਰਾਂਤੀ ਕਹਿੰਦੇ ਹਨ ਜਿਹਨੂੰ ਪੰਜਾਬੀ 'ਚ ਆਪਾਂ ਸੰਗਰਾਂਦ ਕਹਿੰਦੇ ਹਾਂ। ਸੰਗਰਾਂਦ ਹੁੰਦਾ ਵੀ ਚੰਗੀ ਤਰ੍ਹਾਂ ਤਬਦੀਲੀ ਆਉਂਦੀ ਹੈ ਜਦੋਂ ਸਮੇਂ 'ਚ ਮੌਸਮ ਦੇ ਵਿੱਚ। ਅਤੇ ਭਾਈ ਸੰਤੋਖ ਸਿੰਘ ਜੀ ਕਹਿੰਦੇ ਉਸੇ ਤਰ੍ਹਾਂ ਤੇ ਸਤਿਗੁਰੂ ਕੋ ਮਹਿਦ ਪ੍ਰਕਾਸ਼, ਉਹ
ਉਸੇ ਤਰ੍ਹਾਂ ਹੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਹੈ ਜਿਹਦਾ ਬਹੁਤ ਹੀ ਭਾਰੀ ਪ੍ਰਕਾਸ਼ ਹੈ। ਇਵੇਂ 12 ਰਾਸਾਂ ਦੇ ਵਿੱਚ 8 ਗੁਰੂ ਸਾਹਿਬਾਨਾਂ ਦੀ ਕਥਾ ਜਿਹੜੀ ਹੈ ਉਹ ਕਹੀ ਹੈ। ਸੂਰਜ ਚਲੇ ਅਜੇ ਸੂਰਜ ਚੱਲਦਾ ਹੋਇਆ ਇੱਕ ਰਾਸ਼ੀ ਸਮਾਂ ਇੱਕ ਮਹੀਨੇ ਦੇ ਵਿੱਚ ਸੂਰਜ ਰਹਿੰਦਾ ਇੱਕ ਰਾਸ਼ੀ ਦੇ ਵਿੱਚ ਰਹਿੰਦਾ ਤੇ ਫਿਰ ਅਗਲੀ ਰਾਸ਼ੀ ਚਲਿਆ ਜਾਂਦਾ ਹੈ। ਕਵੀ ਜੀ ਕਹਿੰਦੇ ਵੀ ਗੁਰੂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਜਿਹੜੇ ਅਰਥ ਸਮਝਣੇ ਇਹਨਾਂ ਦੇ ਸੂਰਜ ਵੱਲ ਵੇਖ ਲਓ ਵੀ ਜਿਵੇਂ ਸੂਰਜ ਚੱਲਦਾ ਜਾਂਦਾ ਹੈ ਇੱਕ ਰਾਸ ਤੋਂ ਦੂਜੀ ਰਾਸ ਦੇ ਵਿੱਚ, ਇਹ ਵੀ ਗੁਰੂ ਮਹਾਰਾਜ ਦੀ ਜੋ ਕਥਾ ਹੈ ਉਹ ਇੱਕ ਰਾਸ ਤੋਂ ਦੂਸਰੀ ਰਾਸ ਦੇ ਵਿੱਚ ਚੱਲ ਰਹੀ ਹੈ। ਜਿਵੇਂ ਮੰਨਿਆ ਜਾਂਦਾ ਹੈ ਵੀ ਜਿਹੜਾ ਸੂਰਜ ਹੈ ਨਾ ਇਹ ਰੱਥ 'ਤੇ ਅਸਵਾਰ ਹੋ ਕੇ ਇੱਕ ਰਾਸ਼ੀ ਰੂਪੀ ਰੱਥ 'ਤੇ ਅਸਵਾਰ ਹੁੰਦਾ, ਉੱਥੋਂ ਚੱਲਦਾ ਅਤੇ ਸੰਗਰਾਂਦ 'ਤੇ ਦੂਸਰੇ ਰੱਥ ਦੇ ਉੱਤੇ ਅਸਵਾਰ ਹੋ ਜਾਂਦਾ। ਇਸੇ ਤਰ੍ਹਾਂ ਗੁਰੂ ਨਾਨਕ ਦੀ ਜੋਤ ਜੋ ਹੈ ਮਾਨੋ ਵੀ ਸੂਰਜ ਦੀ ਨਿਆਂ ਚਾਨਣ ਕਰਨ ਵਾਲੀ ਅਤੇ ਜੋ ਗੁਰਤਾ ਗੱਦੀ ਦੀ ਪਦਵੀ ਹੈ ਇਹ ਰੱਥ ਦੀ ਨਿਆਈ ਹੈ। ਪਹਿਲੇ ਸਤਿਗੁਰੂ, ਫਿਰ ਦੂਜੇ ਸਤਿਗੁਰੂ, ਤੀਸਰੇ ਸਤਿਗੁਰੂ, ਇਵੇਂ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜਿਹੜੀ ਜੋਤ ਹੈ ਤਿੰਨ ਗੁਰਤਾ ਰੱਥ ਭਰਿਆ ਸਵਾਰ, ਇਵੇਂ ਗੁਰਤਾ ਗੱਦੀ ਰੂਪੀ ਰੱਥ 'ਤੇ ਅਸਵਾਰ ਹੋ ਕਰਕੇ ਸਤਿਗੁਰੂ ਸਾਹਿਬ ਰੂਪੀ ਸੂਰਜ ਮਹਾਰਾਜ ਵੀ ਸੂਰਜ ਵਾਂਗ ਜਦੋਂ ਉਹਦੇ ਪ੍ਰਗਟ ਹੋਏ ਗੁਰਤਾ ਗੱਦੀ ਦੇ ਰੱਥ 'ਤੇ ਬੈਠ ਕੇ, ਜਿਵੇਂ ਸੂਰਜ ਦੇ ਚੜ੍ਹ ਨਾਲ ਹਨੇਰਾ ਮਿਟਦਾ ਹੈ, ਗੁਰੂ ਸਾਹਿਬ ਦੇ ਪ੍ਰਗਟ ਹੋਣ ਨਾਲ ਅਗਿਆਨਤਾ ਦਾ ਅੰਧਕਾਰ ਮਿਟ ਗਿਆ ਜਗਤ ਵਿੱਚੋਂ। ਜਿਵੇਂ ਸੂਰਜ ਦੀਆਂ ਕਿਰਨਾਂ ਧਰਤੀ 'ਤੇ ਪੈਂਦੀਆਂ ਨੇ, ਗੁਰੂ ਸਾਹਿਬ ਦੀ ਜੋ ਬਾਣੀ ਹੈ ਇਹ ਸੂਰਜ ਦੀਆਂ ਕਿਰਨਾਂ ਦੀ ਨਿਆਈ ਹੈ। ਜਿਵੇਂ ਕਿਰਨਾਂ ਦੇ ਪੈਣ ਕਰਕੇ ਚਾਨਣ ਹੁੰਦਾ, ਇਵੇਂ ਸਤਿਗੁਰਾਂ ਦੀ ਬਾਣੀ ਵਸ ਜਾਂਦੀ, ਉਹਨਾਂ ਦਿਲਾਂ ਵਿੱਚ ਚਾਨਣ ਹੋ ਜਾਂਦਾ ਹੈ। ਸਿੱਖਿਆ ਤਪ ਦਿਪਹਿ ਵਡੇਰੀ, ਜਿਵੇਂ ਕਿਰਨਾਂ ਦੇ ਨਾਲ ਅੱਗੇ ਮਿਲ ਕੇ ਸਮੂਹ ਪ੍ਰਕਾਸ਼ ਨੂੰ ਆਪਾਂ ਧੁੱਪ ਕਹਿ ਦਿੰਦੇ ਹਾਂ ਨਾ ਵੀ ਧੁੱਪ ਚੜ੍ਹ ਗਈ ਹੈ, ਇਹ ਸਤਿਗੁਰੂ ਸਾਹਿਬ ਜੀ ਦੀ ਬਾਣੀ ਰੂਪੀ ਕਿਰਨਾਂ ਦੇ ਨਾਲ ਜੋ ਧੁੱਪ ਚੜ੍ਹੀ ਹੈ ਉਹ ਕੀ ਹੈ, ਜੋ ਗੁਰੂ ਨਾਨਕ ਦੀ ਸਿੱਖੀ ਹੈ। ਸਿੱਖਿਆ ਤਪ, ਸਿੱਖੀ ਰੂਪੀ ਧੁੱਪ ਚੜ੍ਹੀ ਹੈ ਗੁਰੂ ਰੂਪੀ ਸੂਰਜ ਦੇ ਪ੍ਰਗਟ ਹੋਣ ਕਰਕੇ, ਜੋ ਪ੍ਰਗਟ ਹੀ ਜਗਤ ਵਿੱਚ ਦਿਖ ਰਹੀ ਹੈ। ਜਿਵੇਂ ਸੂਰਜ ਦਾ ਬੜਾ ਤੇਜ ਹੁੰਦਾ ਹੈ ਚੱਲਿਆ ਨਹੀਂ ਜਾਂਦਾ, ਇਸੇ ਤਰ੍ਹਾਂ ਗੁਰੂ ਮਹਾਰਾਜ ਦੀ ਸਿੱਖੀ ਰੂਪੀ ਧੁੱਪ ਹੈ, ਇਹਦੇ ਵਿੱਚ ਜਿਹੜੇ ਗੁਰਸਿੱਖ ਬ੍ਰਹਮ ਗਿਆਨ ਨੂੰ ਪ੍ਰਾਪਤ ਹੋਏ ਨੇ, ਮਾਨੋ ਵੀ ਉਹ ਜੇਠ ਹਾੜੇ ਦੀ ਧੁੱਪ ਦੀ ਨਿਆਈ ਬੜੇ ਹੀ ਤੇਜ ਪ੍ਰਤਾਪ ਵਾਲੇ ਹਨ। ਗੁਰੂ ਮਹਾਰਾਜ ਸਾਹਿਬ ਜੀ ਦੀ ਜੋ ਬਾਣੀ ਹੈ ਜੋ ਸਿੱਖੀ ਹੈ ਬ੍ਰਹਮ ਗਿਆਨ ਰੂਪੀ ਇਹਦੇ ਵਿੱਚ ਬੜਾ ਤੇਜ ਹੈ, ਤੇ ਭਗਤ ਸੋ ਗਤ ਕੇ ਬਸੀ ਮੁਕੰਦ, ਭਗਤੀ ਰੂਪੀ ਚਾਲ ਦੇ ਵਸ ਹਨ ਮੁਕਤੀ ਦਾਤ ਦੇ। ਜਿਵੇਂ ਸੂਰਜ ਆਪਣੀ ਚਾਲ ਦੇ ਵਸ ਵਿੱਚ ਹੈ ਵੀ ਉਹਨੇ ਸਹੀਜੇ ਸਹੀਜੇ ਕਰਕੇ ਜਾਣਾ ਹੈ ਤੇ ਇੱਕ ਰਾਸ ਚੋਂ ਫਿਰ ਦੂਜੀ ਰਾਸ ਵਿੱਚ ਪ੍ਰਵੇਸ਼ ਕਰਨਾ, ਇਵੇਂ ਮਹਾਰਾਜ ਸਾਹਿਬ ਪ੍ਰੇਮਾ ਭਗਤੀ ਦੇ ਵਸੀ ਕਾਰ ਨੇ। ਸਤਿਗੁਰੂ ਨਾਨਕ ਦੇਵ ਮਹਾਰਾਜ ਦੱਸੋ ਸਤਿਗੁਰੂ ਰੂਪੀ ਜਿਹੜੇ ਸੂਰਜ ਹਨ ਉਹ ਭਗਤਾਂ ਦੇ ਵਸ ਹਨ। ਹਿੰਦੂ ਤੁਰਕਨ ਪੰਥ ਅਨੇਕ, ਤੇ ਹਿੰਦੂ ਅਤੇ ਤੁਰਕਾਂ ਦੇ ਅਨੇਕ ਹੀ ਜਿਵੇਂ ਪੰਥ ਨੇ, ਤੁਰਕਾਂ ਦੇ ਵਿੱਚ 72 ਫਿਰਕੇ ਹਨ, ਸ਼ੀਆ ਸੁੰਨੀ ਤੇ ਹੋਰ ਕਈ ਗਾਂਹ ਤੋਂ ਗਾਂਹ ਫਿਰਕੇ ਬਣ ਜਾਂਦੇ ਨੇ। ਜਿਵੇਂ ਹਿੰਦੂਆਂ 'ਚ ਕਈ ਟੱਬਰ ਦਾ ਕੋਈ ਵਿਸ਼ਨੂੰ ਨੂੰ ਮੰਨਦਾ ਹੈ, ਕੋਈ ਸ਼ਿਵਜੀ ਨੂੰ ਮੰਨਦਾ, ਕੋਈ ਦੇਸ਼ ਦਾ ਭਗਤ ਹੈ, ਅਨੇਕ ਹੀ ਹਿੰਦੂਆਂ ਅਤੇ ਤੁਰਕਾਂ ਦੇ ਜਿਹੜੇ ਪੰਥ ਸਨ ਜਗ ਵਿੱਚ। ਕਵੀ ਜੀ ਕਹਿੰਦੇ ਵੀ ਮੈਂ ਕਿੱਥੋਂ ਤੀਕਰ ਵਿਵੇਕ ਵਿਚਾਰ ਕੇ ਗਿਣ ਕੇ ਕਹਾਂ, ਜਿਵੇਂ ਆਕਾਸ਼ ਦੇ ਵਿੱਚ ਬਹੁਤੇ ਤਾਰੇ ਹੁੰਦੇ ਹਨ, ਇਸੇ
ਤਰ੍ਹਾਂ ਹਿੰਦੂ ਤੇ ਤੁਰਕਾਂ ਦੇ ਜਿਹੜੇ ਬਹੁਤ ਹੀ ਪੰਥ ਤਾਰਿਆਂ ਵਾਂਗ ਚਮਕ ਰਹੇ ਸਨ ਸੰਸਾਰ ਵਿੱਚ। ਗਨ ਕੋ ਚਮਤਕਾਰ ਸਭ ਗਇਓ, ਜਦੋਂ ਗੁਰੂ ਰੂਪੀ ਸੂਰਜ ਪ੍ਰਗਟ ਹੋਇਆ ਤਾਂ ਸਾਰਿਆਂ ਦਾ ਜਿਹੜਾ ਚਮਤਕਾਰ ਚਮਕਾਰਾ ਸੀ ਪ੍ਰਭਾਵ ਉਹ ਮਿਟੀ ਗਿਆ ਜਗਤ ਦੇ ਭਾਵ ਕੇ। ਜਿਵੇਂ ਤਾਰੇ ਸਿਮ ਟਮਾਉਂਦੇ ਨੇ ਨਾ ਸੂਰਜ ਦੀ ਗੈਰ ਹਾਜ਼ਰੀ 'ਚ, ਸੂਰਜ ਚੜ੍ਹੇ ਤੋਂ ਸੂਰਜ ਪ੍ਰਗਟ ਹੋਏ ਤੋਂ ਤਾਰਿਆਂ ਦਾ ਜਿਵੇਂ ਚਮਕਾਰਾ ਦਿਖਦਾ ਹੀ ਨਹੀਂ ਹੈ। ਤਾਰੇ ਇਸ ਵੇਲੇ ਵੀ ਚੜ੍ਹੇ ਨੇ ਆਕਾਸ਼ ਵਿੱਚ, ਪਰ ਸੂਰਜ ਦੇ ਚਾਨਣ ਕਰਕੇ ਸਾਨੂੰ ਦੇਖ ਹੀ ਨਹੀਂ ਰਹੇ। ਇਸੇ ਤਰ੍ਹਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੀ ਜੋਤ ਸੂਰਜ ਪ੍ਰਗਟ ਹੋਏ, ਉਸ ਵੇਲੇ ਹਿੰਦੂ ਤੁਰਕ ਅਨੇਕਾਂ ਪੰਥਾਂ ਰੂਪੀ ਤਾਰੇ ਜਿਹੜੇ ਉਹਨਾਂ ਦਾ ਪ੍ਰਭਾਵ ਛਿਪ ਗਿਆ ਗੁਰੂ ਨਾਨਕ ਸਾਹਿਬ ਦੇ ਅੱਗੇ। ਗੁਰ ਪ੍ਰਤਾਪ ਸਭ ਉੱਪਰ ਭਇਓ, ਸਤਿਗੁਰੂ ਦਾ ਜਿਹੜਾ ਪ੍ਰਤਾਪ ਹੈ ਗੁਰੂ ਰੂਪੀ ਸੂਰਜ ਦਾ, ਉਹ ਸਾਰਿਆਂ ਦੇ ਉੱਤੇ ਹੀ ਪੈ ਗਿਆ, ਸਾਰਿਆਂ 'ਤੇ ਮਹਾਰਾਜ ਦਾ ਪ੍ਰਭਾਵ ਹੈ। ਸੰਤ ਮਹੰਤ ਅਨੰਤ, ਸੂਰਜ ਚੜ੍ਹ ਦੇ ਨਾਲ ਕਮਲ ਫੁੱਲ ਖਿੜਦਾ ਹੈ, ਇਵੇਂ ਗੁਰੂ ਰੂਪੀ ਸੂਰਜ ਪ੍ਰਗਟ ਹੋਣ ਦੇ ਨਾਲ ਜਿਹੜੇ ਪ੍ਰੇਮ ਵਾਲੇ ਸੀ, ਕੋਈ ਸੰਤ ਕੋਈ ਮਹੰਤ ਮਹਾਨ ਆਤਮਾ ਅਨੰਤ ਹੀ ਜਿਹੜੇ ਪ੍ਰੇਮੀ ਮਹਾਂਪੁਰਖ ਪਿਆਰੇ ਸਨ। ਇਹ ਪੰਕਜ ਜਿਤ ਕਿਤ ਬਿਖ ਸੰਤ, ਜਿਵੇਂ ਕਮਲ ਦਾ ਫੁੱਲ ਖਿੜਦਾ ਹੈ ਸੂਰਜ ਚੜ੍ਹੇ ਤੋਂ, ਕਵੀ ਜੀ ਕਹਿੰਦੇ ਜੋ ਗੁਰ ਪ੍ਰਤਾਪ ਸੂਰਜ ਹੈ, ਸਤਿਗੁਰੂ ਸਾਹਿਬ ਸੂਰਜ ਵੱਧ ਜੋ ਪ੍ਰਗਟ ਹੋਏ ਨੇ ਮਹਾਰਾਜ ਦੇ ਪ੍ਰਗਟ ਹੋਣ ਦੇ ਨਾਲ, ਸੰਤ ਭਗਤ ਕਮਲ ਫੁੱਲ ਦੀ ਨਿਆਰੀ ਖਿੜ ਗਏ ਨੇ, ਆਨੰਦ ਵਿੱਚ ਆ ਗਏ ਹਨ। ਓਮ ਤੇਜ ਤੁਰ ਕੇਸਰ ਤਮੇ, ਜਿਵੇਂ ਤੇਜ ਬਹੁਤਾ ਹੀ ਕਹਿੰਦੇ ਵੀ ਤੁਰਕੇਸਰ ਤੁਰਕਾਂ ਦੇ ਬਾਦਸ਼ਾਹ ਔਰੰਗਜ਼ੇਬ ਦਾ ਜਿਹੜਾ ਤੇਜ ਪ੍ਰਤਾਪ ਹੋ ਰਿਹਾ ਸੀ, ਹੋ ਕੇ ਮੇਰੇ ਆ ਸੀ ਤਮੀ ਪੱਤ, ਜਿਵੇਂ ਚੰਦਰਮਾ ਦਾ ਪ੍ਰਕਾਸ਼ ਹੁੰਦਾ ਹੈ ਰਾਤ ਨੂੰ, ਚੰਦਰਮਾ ਚ ਪ੍ਰਕਾਸ਼ ਦਾ ਏ, ਇਵੇਂ ਔਰੰਗਜ਼ੇਬ ਬਾਦਸ਼ਾਹ ਚੰਦਰਮਾ ਦੇ ਵਾਂਗ ਪ੍ਰਕਾਸ਼ ਰਿਹਾ ਸੀ। ਏਕੋ ਪਰਿਓ ਪ੍ਰਕਾਸ਼ ਭਇਓ ਹਤ, ਪਰ ਸੂਰਜ ਚੜ੍ਹੇ ਤੋਂ ਉਹਨਾਂ ਦੇ ਚੰਦਰਮਾ ਦਾ ਵੀ ਚਾਨਣ ਘੱਟ ਜਾਂਦਾ ਹੈ ਨਾ। ਜਦੋਂ ਗੁਰੂ ਰੂਪੀ ਸੂਰਜ ਪ੍ਰਗਟ ਹੋਏ ਤਾਂ ਚੰਦਰਮਾ ਵਰਗਾ ਤੇਜ ਵੀ ਫਿੱਕਾ ਪੈ ਗਿਆ ਗੁਰੂ ਸਾਹਿਬ ਦੇ ਅੱਗੇ, ਗੁਰੂ ਤੇਗ ਬਹਾਦਰ ਸਾਹਿਬ ਦੇ ਬਲ ਦੇ ਅੱਗੇ, ਗੁਰੂ ਕਲਗੀਧਰ ਸਾਹਿਬ ਦੇ ਪ੍ਰਕਾਸ਼ ਅੱਗੇ ਉਹ ਰੰਗ ਜਿਹਾ ਫਿੱਕਾ ਪੈ ਗਿਆ। ਸੂਰਜ ਚੜ੍ਹੇ ਤੋਂ ਰਾਤ ਖਤਮ ਹੋ ਜਾਂਦੀ ਹੈ, ਇਸੇ ਤਰ੍ਹਾਂ ਹੀ ਸ਼ਰ੍ਹਾਂ ਦੇ ਨਾਮ 'ਤੇ ਜਿਹੜੇ ਮਾੜੇ ਕੰਮ ਕਰਦੇ ਸਨ, ਇਹ ਮੰਨ ਦੀ ਰਾਤ ਪਈ ਸੀ। ਕੋਈ ਧਰਮ ਮਾੜਾ ਨਹੀਂ, ਪਰ ਧਰਮ ਦੇ ਨਾਮ 'ਤੇ ਮਾੜੇ ਕੰਮ ਕਰਨੇ ਜਿਹੜੇ ਹਨ, ਇੱਕ ਭੈੜੀ ਆਦਤ ਹੈ। ਸ਼ਰ੍ਹਾਂ ਕੋ ਚੱਲਣੀ, ਸ਼ਰ੍ਹਾਂ ਦੇ ਨਾਮ 'ਤੇ ਖੋਟੀ ਚਾਲ ਚੱਲਣ ਵਾਲੇ ਜਿਹੜੇ ਕੰਮ ਕਰਦੇ ਸਨ ਲੋਕ, ਜੋ ਤੁਰਕ, ਇਹ ਮਾਨੋ ਰਾਤ ਦੀ ਨੇ ਆਈ ਸੀ। ਅਤੇ ਗੁਰੂ ਮਹਾਰਾਜ ਦੇ ਸੂਰਜ ਪ੍ਰਗਟ ਹੋਣ ਦੇ ਨਾਲ ਸ਼ਰ੍ਹਾਂ ਰੂਪੀ ਕੋ ਚੱਲਣੀ ਰਾਤ ਦਾ ਨਾਸ ਹੋ ਗਿਆ। ਹਿੰਦੂ ਕੋਕ ਪਾਏ ਸੁਖ ਰਾਸੀ, ਅਤੇ ਇਸ ਪ੍ਰਕਾਰ ਦੇ ਨਾਲ ਜਦੋਂ ਸੂਰਜ ਚੜ੍ਹਦਾ ਹੈ ਅਤੇ ਚੱਕਵਾ ਜਿਹੜਾ ਹੈ ਨਾ, ਚਕਵਾ ਦੇ ਚਕਵੀ ਚਾਨਣ ਦੇ ਵਿੱਚ ਬੜੇ ਖੁਸ਼ ਹੁੰਦੇ ਨੇ, ਇਵੇਂ ਹਿੰਦੂ ਜਿਹੜੇ ਸਨ ਮਾਨੋ ਵੀ ਚਕਵੇ ਦੀ ਨਿਆਈ ਨੇ, ਜਿਨ੍ਹਾਂ ਦਾ ਧਰਮ ਖਤਮ ਹੋ ਰਿਹਾ ਸੀ। ਮਹਾਰਾਜ ਸੂਰਜ ਦੀ ਨਿਆਈ ਪ੍ਰਗਟ ਹੋਏ ਤਾਂ ਚਕਵੇ ਚਕਵੀ ਦੇ ਵਾਂਗ ਹਿੰਦੂਆਂ ਨੂੰ ਸੁੱਖ ਪ੍ਰਾਪਤ ਹੋਇਆ। ਸਿਹਤ ਮੌਲਾਨੇ ਨੌਰਗ ਚੋਰ, ਜਿਵੇਂ ਰਾਤ ਦੇ ਸਮੇਂ ਚੋਰਾਂ ਦਾ ਦਾਗ ਲੱਗਦਾ ਹੈ ਨਾ, ਅਤੇ ਦਿਨ ਚੜ੍ਹੇ ਤੋਂ ਘਾਬਰਦੇ ਨੇ, ਇਸੇ ਤਰ੍ਹਾਂ ਸਹਿਦ ਮੁਲਾਨੇ ਨੌ ਰੰਗ ਚੋਰ, ਮੁਲਾਣਿਆਂ ਦੇ ਸਮੇਤ ਜਿਹੜਾ ਔਰੰਗਜ਼ੇਬ ਸੀ ਨਾ, ਇਹ ਚੋਰ ਦੀ ਨਿਆਈ ਹੋ ਰਿਹਾ ਹੈ। ਸੀਨਤ ਧਰਮ ਦਰਬ ਕਰ ਜੋਰ, ਤੇ ਜਿਹੜਾ ਕਹਿੰਦੇ ਵੀ ਸੀਨਤ ਧਰਮ ਰੂਪੀ ਧਨ ਜਿਹੜਾ ਸੀ ਹਿੰਦੂਆਂ ਦਾ, ਆਪਣੇ ਜੋਰ ਦੇ ਨਾਲ ਖੋ ਰਿਹਾ ਸੀ। ਭਾਵ ਕਿ ਰਾਤ ਦੇ ਸਮੇਂ ਜਿਵੇਂ ਚੋਰ ਦਾਲ ਆਉਂਦੇ ਹਨ, ਇਸੇ ਤਰ੍ਹਾਂ ਹੀ ਔਰੰਗਜ਼ੇਬ ਅਤੇ ਜਿਹੜੇ ਮੁਲਾਣੇ ਸਨ ਹਿੰਦੂ ਧਰਮ ਦਾ ਧਨ ਰੂਪੀ, ਕਹਿੰਦੇ ਵੀ ਧਰਮ ਨੂੰ ਨਾਸ਼ ਕਰਨ ਰੂਪੀ ਧਨ ਖੋ ਰਹੇ ਸਨ ਹਿੰਦੂਆਂ ਦਾ, ਧਰਮ ਨਾਸ਼ ਕਰ ਰਹੇ ਸੀ ਔਰੰਗਜ਼ੇਬ ਅਤੇ ਮੁਲਾਣੇ। ਸੋ ਲੱਜਤ ਦਬਕਿਓ ਦੁੱਖ ਭਰਿਓ, ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ ਸੂਰਜ ਦੀ ਨਿਆਈ ਮਹਾਰਾਜ ਚਮਕੇ, ਤਾਂ ਉਸ ਵੇਲੇ ਸੋ ਲੱਜਤ ਲੱਜਤ ਹੋ ਗਏ ਨਾ, ਸ਼ਰਮਿੰਦੇ ਹੋ ਗਏ। ਜਦੋਂ ਚੋਰ ਨੂੰ ਕਹਿੰਦੇ ਵੀ ਚਾਨਣ ਹੋਵੇ ਅਤੇ ਸਾਹਮਣੇ ਕੋਈ ਚੋਰੀ ਕਰਦਾ ਫੜ ਲਏ, ਫਿਰ ਬੜਾ ਲੱਜਿਆਵਾਨ ਹੁੰਦਾ ਨਾ, ਨੀਵੀਂ ਪਾ ਕੇ ਅਤੇ ਹੇਠਾਂ ਨੂੰ ਵੇਖਦਾ।
ਇਵੇਂ ਗੁਰੂ ਤੇਗ ਬਹਾਦਰ ਸਾਹਿਬ ਰੂਪੀ ਜਦੋਂ ਸੂਰਜ ਗੁਰੂ ਦਾ ਪ੍ਰਤਾਪ ਰੂਪੀ ਸੂਰਜ ਜਦੋਂ ਪ੍ਰਗਟ ਹੋਇਆ ਤਾਂ ਉਹ ਸਵੇਰੇ ਸਭ ਮੁਲਾਣੇ ਔਰੰਗਜ਼ੇਬ ਆਦਿਕ ਲੱਜਤ ਹੋ ਗਏ, ਸਾਰੇ ਹੀ ਦੱਬ ਗਏ ਸ਼ਰਮਿੰਦੇ ਹੋ ਕੇ ਦਿੱਲੀਪੁਰ ਤੇ ਕਾਢਣ ਕਰਿਓ। ਬਸ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀਪੁਰ ਚੋਂ ਹੀ ਔਰੰਗਜ਼ੇਬ ਨੂੰ ਕੱਢ ਦਿੱਤਾ। ਰਾਤ ਸੌਣ ਵਾਸਤੇ ਉਹਨੂੰ ਸਮਾਂ ਨਹੀਂ ਫੇਰ ਮਿਲਿਆ। ਵੀਰ ਚਕੋਰ ਭਏ ਅਨਮਨੇ, ਜਿਹੜੇ ਚਕੋਰ ਦੀ ਨੇ ਆਈ ਸਨ, ਚੰਦਰਮਾ ਨੂੰ ਵੇਖ ਕੇ ਚਕੋਰ ਖੁਸ਼ ਹੁੰਦੀ ਹੈ ਨਾ, ਜਿਹੜੇ ਔਰੰਗਜ਼ੇਬ ਨੂੰ ਉਂਗਲਾਂ ਦੇਣ ਵਾਲੇ ਚੁੱਕਣਾ ਦੇਣ ਵਾਲੇ ਸਨ, ਇਹ ਜਿਹੜੇ ਪੀਰ ਮਾਨੋ ਵੀ ਚਕੋਰਾਂ ਦੀ ਨੇ ਆਈ ਸੀ। ਪੀਰ ਚਕੋਰ ਭਏ ਅਨ ਮਨੇ, ਗੁਰੂ ਰੂਪੀ ਸੂਰਜ ਚੜ੍ਹਨ ਦੇ ਨਾਲ ਹੁਣ ਵੇਖਿਆ ਵੀ ਚੰਦਰਮਾ ਵਾਂਗ ਔਰੰਗਜ਼ੇਬ ਤਾਂ ਫਿੱਕਾ ਪੈ ਗਿਆ, ਅਨ ਮਨੇ ਜੇ ਹੋ ਗਏ, ਦੁਖੀ ਹੋ ਗਏ ਵੀ ਹੁਣ ਸਾਡਾ ਵਸ ਨਹੀਂ ਚੱਲਿਆ ਕੋਈ। ਤੁਰ ਕਮਰ ਜਾਵਤ ਘਨੇ, ਅਤੇ ਜਿਵੇਂ ਸਾਧ ਸੰਗਤ ਕਮੀਆਂ ਜਿਹੜੀਆਂ ਹਨ ਉਹ ਮੁਰਝਾ ਜਾਂਦੀਆਂ ਨੇ ਨਾ, ਕਮੁੱਧ ਤੁਰਕ, ਇੱਥੇ ਜਿਹੜੇ ਤੁਰਕ ਨੇ ਤੁਰਕਾਂ ਰੂਪੀ ਕਵੀਆਂ ਨੇ, ਅਤੇ ਸੂਰਜ ਚੜ੍ਹੇ ਤੋਂ ਮੁਰਝਾਉਂਦੀਆਂ ਹਨ ਅਤੇ ਚੰਦਰਮਾ ਨੂੰ ਵੇਖ ਕੇ ਖੇਡਾਉਂਦੀਆਂ ਨੇ। ਇਵੇਂ ਜਿਹੜੇ ਤੁਰਕ ਸ਼ਰ੍ਹਾਂ ਦੇ ਨਾਮ 'ਤੇ ਲੋਕਾਂ ਨੂੰ ਤੰਗ ਕਰਦੇ ਸਨ, ਗੁਰੂ ਸਾਹਿਬ ਰੂਪੀ ਸੂਰਜ ਦੇ ਚੜ੍ਹਨ ਦੇ ਨਾਲ ਕਵੀਆਂ ਵਾਂਗ ਮੁਰਝਾ ਗਏ, ਚੁੱਪ ਹੋ ਕੇ ਬੈਠ ਗਏ। ਜਿਵੇਂ ਰਾਤ ਨੂੰ ਮੋਟੇ ਮੋਟੇ ਗਿੱਦੜ ਬੋਲਦੇ ਨੇ ਨਾ, ਉੱਚੀ ਉੱਚੀ ਆਵਾਜ਼ਾਂ ਕੱਢਦੇ ਹਨ, ਇਸੇ ਤਰ੍ਹਾਂ ਹੀ ਧਰਮ ਦੇ ਨਾਂ 'ਤੇ ਲੋਕਾਂ ਨੂੰ ਠੱਗਣ ਵਾਲੇ ਜਿਹੜੇ ਉੱਚੇ ਥਾਂ 'ਤੇ ਚੜ੍ਹ ਕੇ ਜਿਹੜੇ ਕਾਜੀ ਮੁਲਾਣੇ ਬਾਂਗਾਂ ਦਿੰਦੇ ਸਨ, ਚਾਂਗਰਾਂ ਮਾਰਦੇ ਸਨ ਸਵੇਰੇ। ਤੁਰਨ ਲੱਗੇ ਜਿੱਤ ਕਿਤ ਚਿੱਤ ਖੋਟੇ, ਉਹ ਖੋਟੇ ਚਿੱਤ ਵਾਲੇ ਗੁਰੂ ਰੂਪੀ ਸੂਰਜ ਦੇ ਪ੍ਰਤਾਪ ਕਰਕੇ ਸਾਰੇ ਹੀ ਛਿਪਣ ਲੱਗ ਪਏ। ਦਿਨ ਚੜ੍ਹੇ ਤੋਂ ਗਿੱਦੜ ਲੁਕਦਾ ਨਾ ਜਿਵੇਂ, ਇਸੇ ਤਰ੍ਹਾਂ ਕਹਿੰਦੇ ਵੀ ਬਾਂਗਾਂ ਦੇਣ ਵਾਲੇ ਗੁਰੂ ਦੇ ਪ੍ਰਤਾਪ ਅੱਗੇ ਸਾਰੇ ਹੀ ਛੁੱਪ ਗਏ। ਆਜੀ ਪੇਚਕ ਪੇ ਮਤ ਅੰਧੇ, ਇਸ ਪ੍ਰਕਾਰ ਦੇ ਨਾਲ ਦਿਨ ਚੜ੍ਹੇ ਤੋਂ ਉਹਨੂੰ ਜਿਹੜਾ ਹੈ ਉਹ ਇੱਕ ਥਾਂ 'ਤੇ ਜਿਵੇਂ ਕਿਸੇ ਨੇ ਬੰਨ੍ਹ ਕੇ ਰੱਖਿਆ ਹੋਵੇ ਨਾ, ਇੱਦਾਂ ਬੈਠਾ ਰਹਿੰਦਾ ਸਾਰਾ ਦਿਨ। ਅਤੇ ਜਿਹੜੇ ਕਾਜੀ ਲੋਕ ਧਰਮ ਦਾ ਆੜ ਵਿੱਚ ਫਤਵੇ ਸੁਣਦੇ ਸਨ, ਜਿਹੜੇ ਧਰਮ ਦਾ ਲੈ ਕਰਕੇ ਸਹਾਰਾ ਲੋਕਾਂ ਨੂੰ ਦੁਖੀ ਕਰਦੇ ਸਨ, ਉਹ ਮਤ ਅੰਨੀ ਵਾਲੇ ਮੂਰਖ ਮਤ ਵਾਲੇ ਕਾਜੀ ਸਾਰੇ ਉਲੂਆਂ ਦੀ ਨਿਆਈ ਬੰਦੇ ਹੀ ਗਏ ਇੱਕ ਥਾਂ ਤੇ। ਹੁਸਨ ਹੋਏ ਬੈਠੇ ਜਨ ਬੰਦੇ, ਸੂਰਜ ਚੜ੍ਹੇ ਤੋਂ ਚੁੱਪ ਕਰਕੇ ਉੱਲੂ ਬੈਠਾ ਰਹਿੰਦਾ ਤੇ ਹਨੇਰੇ 'ਚ ਬੜੀਆਂ ਉਡਾਰੀਆਂ ਮਾਰਦਾ ਹੈ। ਇਵੇਂ ਗੁਰੂ ਮਹਾਰਾਜ ਦੇ ਸੂਰਜ ਵਾਂਗ ਪ੍ਰਤਾਪ ਦੇ ਪ੍ਰਗਟ ਹੋਣ ਦੇ ਨਾਲ ਮਤ ਮਾਰੀ ਵਾਲੇ ਜਿਹੜੇ ਕਾਜੀ ਸਨ ਚੁੱਪ ਕਰਕੇ ਇੱਦਾਂ ਬੈਠ ਗਏ, ਦੱਬ ਗਏ, ਮਾਨੋ ਵੀ ਕਿਸੇ ਨੇ ਬੰਨਿਆ ਹੋਵੇ ਜੂੜ ਕੇ ਇਹਨਾਂ ਨੂੰ। ਤਮ ਚਰ ਤਮ ਚਰ ਜਾਤ ਅਨਕ ਜੇ ਆਹੇ, ਜਿਵੇਂ ਤਮ ਚਰ ਕਹਿੰਦੇ ਨੇ ਹਨੇਰੇ ਦੇ ਵਿੱਚ ਅਨੇਕਾਂ ਹੀ ਜਾਤਾਂ ਦੇ ਚਮਗਿੱਦੜ ਜਿਹੜੇ ਹਨ ਛੋਟੇ ਵੱਡੇ ਬੜੀਆਂ ਕਹਿੰਦੇ ਉਡਾਰੀਆਂ ਮਾਰਦੇ ਨੇ। ਚਮਗਿੱਦੜ ਕਿਹੜੇ ਨੇ ਜਿਹੜੇ ਔਰੰਗਜ਼ੇਬ ਦੀ ਕਚਹਿਰੀ 'ਚ ਬੈਠਦੇ ਸਨ, ਇਹਦੇ ਅਫਸਰ ਜਿਹੜੇ ਮਰਾਬ ਬੈਠਦੇ ਸਨ, ਕੋਈ ਕਿਤੇ ਆਇਆ ਇਹ ਜਿੰਨੇ ਵੀ ਸਰਕਾਰ ਔਰੰਗਜ਼ੇਬ ਦੀ ਕਚਹਿਰੀ 'ਚ ਬੈਠਣ ਵਾਲੇ ਉਹ ਮਰਾਬ ਸਨ, ਇਹ ਮਾਨੋ ਵੀ ਅਨੇਕਾਂ ਜਾਤਾਂ ਦੇ ਜਿਵੇਂ ਚਮਗਿੱਦੜ ਹੁੰਦੇ ਨੇ, ਰਾਤ ਨੂੰ ਤਾਂ ਬੜੀਆਂ ਉਡਾਰੀਆਂ ਮਾਰਦੇ ਨੇ ਅਤੇ ਸੂਰਜ ਚੜ੍ਹੇ ਇਹ ਵੀ ਕਿਤੇ ਗੁੱਠ 'ਚ ਵੜ ਜਾਂਦੇ ਹਨ। ਗੁਰੂ ਮਹਾਰਾਜ ਸਾਹਿਬ ਦੇ ਪ੍ਰਤਾਪ ਨੂੰ ਪ੍ਰਗਟ ਹੋਣ ਦੇ ਨਾਲ ਇਹਨਾਂ ਉਮਰਾਵਾਂ ਨੇ ਵੀ ਬੜਾ ਦੁੱਖ ਮੰਨਿਆ। ਦੁੱਖ ਕਾਹਦਾ ਮੰਨਿਆ ਵੀ ਮਹਾਰਾਜ ਦੀ ਤਾਂ ਜੈ ਜੈਕਾਰ ਹੋ ਗਈ ਹੈ ਅਤੇ ਸਾਡਾ ਕੋਈ ਜ਼ੋਰ ਨਹੀਂ ਚੱਲਿਆ, ਗੁਰੂ ਨੂੰ ਮੁਸਲਮਾਨ ਬਣਾ ਨਹੀਂ ਸਕੇ। ਹਿਮ ਸੂਰਜ ਸ੍ਰੀ ਸਤਿਗੁਰੂ ਦੇ, ਇਹਨੇ ਸੂਰਜ ਦੀ ਆਈ ਸਤਿਗੁਰੂ ਮਹਾਰਾਜ ਪ੍ਰਗਟ ਹੋਏ ਹਨ। ਅਗਿਆਨ ਸਮੀਪ ਨਾ ਕਦੇ, ਹੁਣ ਮਹਾਰਾਜ ਸਾਹਿਬ ਦੇ ਪ੍ਰਗਟ ਹੋਣ ਕਰਕੇ ਅਗਿਆਨਤਾ ਦਾ ਹਨੇਰਾ ਕਦੀ ਨੇੜੇ ਨਹੀਂ ਆ ਸਕਦਾ। ਰਾਮਾਤ ਜੁਤ ਅਨਕ ਅਨੰਦੇ, ਅਨੇਕਾਂ ਸ਼ਕਤੀਆਂ ਦੇ ਸਮੇਤ ਤੇ ਆਨੰਦ ਦੇ ਸਮੇਤ ਹੋਏ ਹਨ ਜਿਹੜੇ ਅੱਗੇ ਸਿੱਖ ਦੇ ਮਹਾਰਾਜ ਦੀ ਕਿਰਪਾ। ਜਿਵੇਂ ਸੂਰਜ ਚੜ੍ਹੇ ਹਨੇਰਾ ਦੂਰ ਹੁੰਦਾ, ਮਹਾਰਾਜ ਦੇ ਪ੍ਰਗਟ ਹੋਣਾ ਸਿੱਖਾਂ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਮਿਟ ਗਿਆ ਹੈ। ਇਸੇ ਤਰ੍ਹਾਂ ਜਿਵੇਂ ਮਹਾਰਾਜ ਦੀ ਕਿਰਪਾ ਵਰਤੀ, ਕਰਾਮਾਤ ਜੁੱਤ ਅਨੇਕ ਅਨੰਦੇ, ਸਿੱਖ ਸਾਧ ਉਹਨਾਂ ਦੀ ਸ਼ਕਤੀਆਂ ਆ ਗਈਆਂ ਨੇ, ਬੜੇ ਆਨੰਦ ਦੇ ਸਹਿਤ ਹੋਏ ਨੇ ਮਹਾਰਾਜ ਦੀ ਕਿਰਪਾ ਦੇ ਨਾਲ। ਜਿਵੇਂ ਸੂਰਜ ਦੀ ਜਿਹੜੀ ਤਪਸ਼ ਹੈ ਇਹ ਵੀ ਸਰੀਰ ਵਿੱਚ ਊਰਜਾ ਭਰਦੀ ਹੈ,
ਐਵੇਂ ਗੁਰੂ ਸਾਹਿਬ ਦੀ ਬਖਸ਼ਿਸ਼ ਨੇ ਕਰਾਮਾਤਾਂ ਭਰਤੀਆਂ ਸਿੱਖਾਂ ਦੇ ਵਿੱਚ, ਜਿਵੇਂ ਸੂਰਜ ਦਾ ਚਾਨਣ ਸਾਰਿਆਂ ਨੂੰ ਖੁਸ਼ ਕਰ ਦਿੰਦਾ ਹੈ, ਕਾਰ ਵਿਹਾਰ ਕਰਾਂ ਸਿੱਖਾਂ ਦੇ ਮਨ ਵਿੱਚ ਆਨੰਦ ਪੈਦਾ ਹੋਇਆ ਗੁਰੂ ਦੇ ਪ੍ਰਗਟ ਹੋਣ ਨਾਲ। ਨਾਨਾ ਨੰਦਾਂ ਦੇ ਜਿਹੜੇ ਕਮਲ ਫੁੱਲ ਦੇ ਵਾਂਗ ਗੁਰਸਿੱਖ ਪਿਆਰੇ ਸਨ, ਉਹ ਖਿੜ ਗਏ ਹਨ, ਖੁਸ਼ੀ ਵਿੱਚ ਆਏ ਨੇ। ਗਨ ਜਗ ਆਸੀ ਭੌਰ ਪੁੱਲ ਲੁਭਾਏ, ਜਿਵੇਂ ਭੌਰੇ ਜਿਹੜੇ ਨੇ ਉਹ ਕਮਲ ਫੁੱਲ ਦੇ ਉੱਤੇ ਲੁਭਾਏਮਾਨ ਹੁੰਦੇ ਨੇ, ਬਹੁਤੇ ਜਿਹੜੇ ਜਗਿਆਸੂ ਸਿੱਖ ਹਨ ਉਹ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਲੁਭਾਏ ਮਨ ਪ੍ਰੇਮੀ ਹੋ ਰਹੇ ਨੇ। ਮਹਿਤ ਪ੍ਰੇਮ ਮਕਰੰਦੇ ਪਾਏ, ਤੇ ਜਿਵੇਂ ਉੱਥੋਂ ਮਕਰੰਦ ਇੱਕ ਧੂੜਾ ਜਿਹਾ ਹੁੰਦਾ, ਰਸ ਜਿਹਾ ਹੁੰਦਾ ਕਮਲ ਦੇ ਫੁੱਲ ਦੇ ਉੱਤੇ, ਭੌਰੇ ਉਸ ਰਸ ਨੂੰ ਚੂਸਦੇ ਨੇ। ਇੱਥੇ ਗੁਰੂ ਸਾਹਿਬ ਜੀ ਦੇ ਚਰਨਾਂ 'ਚੋਂ ਕਿਹੜਾ ਰਸ ਲੈਂਦੇ ਨੇ ਸਿੱਖ? ਕਹਿੰਦੇ ਪ੍ਰੇਮ ਰੂਪੀ ਰਸ ਮਾਣਦੇ ਹਨ ਗੁਰਸੰਗਤ ਵਿੱਚ ਬੈਠ ਕੇ ਸਿੱਖ ਪਿਆਰੇ। ਬਹੁਤ ਸੁਗੰਧਤਾ ਭਈ, ਤੇ ਜਿਵੇਂ ਉਸ ਫੁੱਲ ਵਿੱਚੋਂ ਸੁਗੰਧੀ ਆਉਂਦੀ ਹੈ, ਇੱਥੇ ਸੁਗੰਧੀ ਕਿਹੜੀ ਹੈ? ਜੋ ਗੁਰੂ ਨਾਨਕ ਸਾਹਿਬ ਦੀ ਬਹੁਤੀ ਸਿੱਖੀ ਫੈਲ ਰਹੀ ਹੈ, ਇਹ ਮਾਨੋ ਵੀ ਸੁਗੰਧੀ ਦੀ ਨਿਆਈ ਹੋ ਰਹੀ ਹੈ। ਸਗਰੇ ਜਗਤ ਪਸਰ ਕਰ ਗਈ, ਸਾਰੇ ਸੰਸਾਰ ਦੇ ਵਿੱਚ ਸਿੱਖੀ ਰੂਪੀ ਸੁਗੰਧੀ ਦਾ ਪਸਾਰਾ ਹੋ ਗਿਆ, ਸਭ ਥਾਵਾਂ ਤੇ ਸੁਗੰਧੀ ਮਾਣੀ ਜਾ ਰਹੀ ਹੈ। ਸਤਨਾਮ ਸਿਮਰਨ ਸੁਭਸਾਰ, ਮਹਾਰਾਜ ਸਾਹਿਬ ਜੀ ਨੇ ਸਤਨਾਮ ਮੰਤਰ ਬਖਸ਼ਿਆ ਹੈ ਵੀ ਇਹਦਾ ਗੁਰਸਿੱਖੋ ਸਿਮਰਨ ਕਰੋ, ਸਾਰੇ ਸੁੱਖਾਂ ਦੀ ਔਸ਼ਧੀ, ਸਾਰੇ ਸੁੱਖਾਂ ਦੇ ਵਾਸਤੇ ਸ੍ਰੇਸ਼ਟ ਨਾਮ ਹੀ ਹੈ, ਸ਼ੁਭ ਤੇ ਸਾਰ। ਸਿਮਰਨ ਸਭ ਤੋਂ ਸ਼ੁਭ ਕਰਮ ਹੈ ਤੇ ਸਭ ਤੋਂ ਸ੍ਰੇਸ਼ਟ ਹੈ। ਇਸ ਤਰ੍ਹਾਂ ਮਹਾਰਾਜ ਸਾਹਿਬ ਸੂਰਜ ਰੂਪੀ ਉਦੇ ਹੋਏ ਨੇ ਤੇ ਸਤਿਗੁਰਾਂ ਨੇ ਸਤਨਾਮ ਦਾ ਮੰਤਰ ਦਿੱਤਾ, ਜਿੱਥੇ ਕਿੱਥੇ ਵੀ ਸਾਧ ਸੰਗਤ ਜੀ ਬੜਾ ਹੀ ਪ੍ਰਕਾਸ਼ ਪ੍ਰਗਟ ਹੋਇਆ ਹੈ। ਜਿਸ ਕੋ ਪਾਏ ਸੁਖੀ ਜਗ ਭਇਓ, ਜਿਸ ਗੁਰੂ ਰੂਪੀ ਸੂਰਜ ਦੇ ਗਿਆਨ ਰੂਪੀ ਚਾਨਣ ਨੂੰ ਪਾ ਕੇ ਸਾਰਾ ਹੀ ਸਿੱਖੀ ਰੂਪੀ ਜਗਤ ਬੜਾ ਹੀ ਸੁਖੀ ਹੋ ਗਿਆ ਏ। ਸਭ ਮਹਿ ਸੋ ਜਸ ਗੁਰਨ ਕੋ ਥਿਓ, ਸਾਰੇ ਸੰਸਾਰ ਵਿੱਚ ਗੁਰੂ ਮਹਾਰਾਜ ਜੀ ਦਾ ਸ੍ਰੇਸ਼ਟ ਜਸ ਘਰ ਕਰ ਗਿਆ ਏ, ਸਾਰਿਆਂ ਘਰਾਂ 'ਚ ਸਭ ਧਰਮਾਂ ਦੇ ਲੋਕ ਗੁਰੂ ਜੀ ਜੈ ਜੈਕਾਰ ਕਰਦੇ ਨੇ। ਧੰਨ ਹਨ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਹਿੰਦੂਆਂ ਦਾ ਧਰਮ ਰੱਖ ਲਿਆ। ਹਰਿਓ ਗ੍ਰੰਥ ਗੁਰ ਕੀਰਤ ਕੇਰੋ, ਤੇ ਕਵੀ ਜੀ ਕਹਿੰਦੇ ਇਸੇ ਤਰ੍ਹਾਂ ਸੂਰਜ ਦੇ ਹੀ ਅਲੰਕਾਰ ਦੇ ਨਾਲ ਮੈਂ ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਗੁਰੂ ਮਹਾਰਾਜ ਜੀ ਦੀ ਮਹਿਮਾ ਵਡਿਆਈ ਸਤਿਗੁਰਾਂ ਦਾ ਜਸ ਕਹਿਣ ਵਾਲਾ ਤਿਆਰ ਕੀਤਾ ਏ। ਪਠਨ ਸ਼ਰਵਨ ਫਲ ਪਾਏ ਬਡੇਰੋ, ਜਿਹੜਾ ਵੀ ਗੁਰੂ ਸਾਹਿਬ ਜੀ ਦੀ ਪਵਿੱਤਰ ਕਥਾ ਨੂੰ ਪੜ੍ਹਦਾ ਹੈ ਸੁਣਦਾ ਹੈ ਉਹਨੂੰ ਬੜਾ ਹੀ ਮਹਾਨ ਫਲ ਮਿਲੇਗਾ, ਗੁਰਸਾਖੀਆਂ ਕਹਿਣ ਅਤੇ ਸੁਣਨ ਵਾਲੇ ਨੂੰ। ਸ੍ਰੀ ਸਤਿਗੁਰ ਕੇ ਅਨੇਕ ਬਿਲਾਸਾ, ਜੋ ਗੁਰੂ ਮਹਾਰਾਜ ਸਾਹਿਬ ਜੀ ਦੇ ਦਸਾਂ ਸਰੂਪਾਂ 'ਚ ਕੀਤੇ ਹੋਏ ਅਨੇਕਾਂ ਤਰ੍ਹਾਂ ਦੇ ਕੌਤਕ ਬਿਲਾਸ ਹਨ, ਮਹਾਰਾਜ ਦੇ ਚਰਿੱਤਰ ਹਨ। ਇਸ ਕਥਾ ਨੂੰ ਪੜ੍ਹਨ ਸੁਣਨ ਦੇ ਨਾਲ ਪ੍ਰਗਟ ਵੀ ਤੇ ਗੁਪਤ ਰੂਪ ਵਿੱਚ ਵੀ ਜੋ ਮਹਾਰਾਜ ਨੇ ਕੌਤਕ ਕੀਤੇ ਨੇ ਸਾਰੇ ਹੀ ਪ੍ਰਗਟ ਹੋ ਜਾਣਗੇ, ਸਾਰਿਆਂ ਨੂੰ ਇਸ ਗੱਲ ਦੀ ਸੋਝੀ ਆ ਜਾਵੇਗੀ। ਹਜ਼ਾਰ ਜਰਨ ਆਦਿਕ ਗੁਣ ਘਨੇ, ਫਿਰ ਹਜ਼ਾਰ ਸ਼ਕਤੀ ਜਿਹੜੀ ਹੁੰਦੀ ਹੈ ਵੀ ਕੋਈ ਬਹੁਤ ਵੱਡੀ ਤਾਕਤ ਮਿਲ ਜਾਣੀ ਉਹਨੂੰ ਜਰ ਲੈਣਾ, ਕਹਿੰਦੇ ਅਜਾਰ ਜਰਨ ਆਦਿਕ ਗੁਣ ਘਨੇ, ਇਸ ਤਰ੍ਹਾਂ ਹੋਰ ਵੀ ਘਨੇ ਬਹੁਤੇ ਅਜਾਰ ਸ਼ਕਤੀਆਂ ਨੂੰ ਜਰਨ ਆਦਿਕ ਜਿਹੜੇ ਗੁਣ ਹਨ। ਸਭ ਕੋ ਜਾਣੈ ਬਹੁ ਵਿਧ ਭਨੇ, ਕਹਿੰਦੇ ਵੀ ਸਭ ਕੋ ਜਾਣੈ, ਇਹ ਪਵਿੱਤਰ ਕਥਾ ਨੂੰ ਕਹਿਣ ਸੁਣਨ ਵਾਲਾ ਜੋ ਗੁਰੂ ਦੀ ਵਡਿਆਈ ਕਵੀ ਜੀ ਕਹਿੰਦੇ ਕਹੇਗਾ ਸੁਣੇਗਾ, ਉਹ ਸਾਰੇ ਹੀ ਗੁਣਾਂ ਨੂੰ ਚੰਗੀ ਤਰ੍ਹਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਕਥਾ ਨੂੰ ਜਾਣ ਲਵੇਗਾ, ਆਪ ਵੀ ਜਾਣ ਲਵੇਗਾ ਤੇ ਹੋਰਾਂ ਨੂੰ ਵੀ ਸੁਣਾਵੇਗਾ ਮਹਾਰਾਜ ਦੀ ਵਡਿਆਈ। ਸੁਣੇ ਅਸੁਤ ਅਸੁਤ ਕੋ ਚਿਤ ਬਾਸੇ, ਤੇ ਨਾਲ ਹੋਰ ਗੁਰੂ ਦੀ ਕਥਾ ਸੁਣਦਾ ਮਹਾਤਮ ਕਹਿੰਦੇ ਨੇ ਵੀ ਸੁਣੇ ਅਸੁਤ, ਜੇ ਕਿਸੇ ਦੇ ਕੋਲ ਸੰਤਾਨ ਨਹੀਂ ਹੈ ਤਾਂ ਜੇ ਉਹ ਸੰਤਾਨ ਪ੍ਰਾਪਤੀ ਵਾਸਤੇ ਚਿੱਤ ਦੀ ਚਾਹਨਾ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਪਵਿੱਤਰ ਕਥਾ ਨੂੰ ਸੁਣੇਗਾ। ਪ੍ਰਾਪਤ ਹੋਏ ਸਿਹਤ ਗੁਣ ਆਸੇ, ਤੇ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਪ੍ਰਾਪਤ ਹੋਏ ਸਿਹਤ ਗੁਣ ਆਸੇ, ਉਹ ਜੋ ਵੀ ਧੀਆਂ ਪੁੱਤ ਦੀ ਜੋ ਵੀ ਉਹਦੀ ਖਾਹਿਸ਼ ਹੋਏਗੀ ਉਹ ਵੀ ਪੂਰੀ ਹੋਵੇਗੀ, ਤੇ ਇਹਦੇ ਸਮਾਜ ਸਮੇਤ
ਹੋਰ ਵੀ ਚੰਗੇ ਚੰਗੇ ਬੇਅੰਤੀ ਗੁਣ ਉਹਨੂੰ ਪ੍ਰਾਪਤ ਹੋ ਜਾਣਗੇ ਜਾਂ ਚੰਗੇ ਗੁਣਾਂ ਵਾਲੀ ਸੰਤਾਨ ਪ੍ਰਾਪਤ ਹੋਵੇਗੀ। ਸੁਣਹਿ ਦਰਦੀ ਧਨ ਕੋ ਪਾਵੇ, ਜਿਹਦੇ ਘਰ ਵਿੱਚ ਦਰਿੰਦਰ ਰਹਿੰਦਾ ਹੋਵੇ, ਜਿੱਦਾਂ ਉਹ ਹੁੰਦਾ ਵੀ ਕਹਿੰਦੇ ਕਮਾਈ ਤਾਂ ਬੜੀ ਕਰਦੇ ਆ, ਬਰਕਤ ਨਹੀਂ ਪੈਂਦੀ। ਕਹਿੰਦੇ ਵੀ ਕੋਈ ਐਸਾ ਦਰਿਦਰੀ ਕਥਾ ਸੁਣੇ ਗੁਰੂ ਮਹਾਰਾਜ ਦੀ, ਉਹ ਬਹੁਤ ਹੀ ਧਨ ਪਾਵੇਗਾ, ਉਹਦੇ ਘਰ ਦੇ ਵਿੱਚ ਵਡਿਆਈ ਆਵੇਗੀ, ਘਰ ਦੇ ਵਿੱਚ ਸਤਿਗੁਰੂ ਸਾਹਿਬ ਦੀ ਕਲਾ ਵਰਤੇਗੀ। ਸਤਿਗੁਰ ਮਹਿ ਸਰਦਾ ਬਿਰਧਾਵੇ, ਕਥਾ ਸੁਣਨ ਦਾ ਇਹ ਮਹਾਤਮ ਹੈ ਵੀ ਜਿਹੜਾ ਸਿੱਖ ਗੁਰੂ ਦੀ ਕਥਾ ਇਹ ਗ੍ਰੰਥ ਰਾਹੀਂ ਸੁਣੇਗਾ, ਕਵੀ ਜੀ ਕਹਿੰਦੇ ਉਹਦੀ ਸ਼ਰਧਾ ਆਪਣੇ ਗੁਰੂ ਉੱਤੇ ਹੋਰ ਵਧੇਗੀ ਸੁਣ ਸੁਣ ਕੇ ਸਾਖੀਆਂ। ਜੁਗ ਲੋਕ ਕਲਿਆਣ ਉਪਾਵੇ, ਦੋਵਾਂ ਲੋਕਾਂ 'ਚ ਹੀ ਆਨੰਦ ਮਾਣੇਗਾ ਇੱਥੇ ਵੀ, ਕਿਉਂਕਿ ਗੁਰੂ ਦੀ ਵਡਿਆਈ ਸੁਣ 'ਚ ਹੀ ਮੁਕਤੀ ਹੈ ਨਾ, ਅਤੇ ਕਥਾ 'ਚ ਗੁਰੂ ਦੀ ਵਡਿਆਈ ਹੋਈ ਹੈ, ਇੱਥੇ ਵੀ ਆਨੰਦ ਮਾਣੇਗਾ, ਅੱਗੇ ਵੀ ਮੁਕਤ ਹੋ ਜਾਏਗਾ ਕਥਾ ਸੁਣਨ ਵਾਲਾ। ਸਿੱਖੀ ਕੀ ਬਿਦ ਉਰ ਉਪਜਾਵੇ, ਜੋ ਸਿੱਖੀ ਦੀ ਮਰਿਆਦਾ ਹੈ ਉਹ ਦਿਲ ਵਿੱਚ ਪ੍ਰਗਟ ਹੋ ਆਵੇਗੀ ਕਥਾ ਸੁਣ ਕੇ। ਸਾਰੇ ਪਾਪ ਨਾਸ਼ ਹੋ ਜਾਣਗੇ ਗੁਰੂ ਮਹਾਰਾਜ ਸਾਹਿਬ ਦਾ ਨਾਮ ਕਥਾ ਸੁਣਦੇ ਆ ਕਹਿੰਦੇ ਆ ਧਿਆਨ ਦੇ ਨਾਲ। ਸਹਿਜੇ ਸਹਿਜੇ ਮਹਾਰਾਜ ਦੀ ਕੀਰਤੀ ਜਿਹੜਾ ਸੁਣੀ ਜਾਊਗਾ ਉਹਦਾ ਮਨ ਪਵਿੱਤਰ ਹੋ ਜਾਏਗਾ ਜਿਹੜਾ ਮੈਲ ਨਾਲ ਭਰਿਆ ਹੋਇਆ। ਭਗਤ ਵਿਰਾਗ ਹਿਰਦੇ ਉਪਜੰਤ, ਫਿਰ ਪਰਮੇਸ਼ਰ ਦੀ ਭਗਤੀ ਦਾ ਪਿਆਰ ਵਿਸ਼ੇ ਵਾਸ਼ਨਾ ਵੱਲੋਂ ਵੈਰਾਗ ਵਾਹਿਗੁਰੂ ਨਾਲ ਮਿਲਣੀ ਖਾਹਿਸ਼ ਹਿਰਦੇ ਵਿੱਚ ਪੈਦਾ ਹੋਵੇਗੀ ਜੋ ਕਥਾ ਸੁਣੇਗਾ। ਸਤ ਸੰਗਤ ਮਿਲ ਹੋਵੇ ਹੈ ਸੰਤ, ਤੇ ਸਤ ਸੰਗਤ ਮਿਲ ਹੋਇਆ ਹੈ ਸੰਤ, ਤੇ ਜਿਹੜਾ ਸਤ ਸੰਗਤ ਦੇ ਨਾਲ ਮਿਲ ਕੇ ਕਥਾ ਸੁਣਦਾ ਕਹਿੰਦਾ ਰਹੇਗਾ ਉਹ ਸੰਤ ਹੀ ਬਣ ਜਾਵੇਗਾ ਗੁਰੂ ਨਾਨਕ ਦਾ। ਮੇਰੇ ਚਿੱਤ ਦੇ ਵਿੱਚ ਬੜੀ ਲਾਲਸਾ ਵੱਧ ਰਹੀ ਸੀ, ਬਹੁਤ ਚਾਹਨਾ ਹੋ ਰਹੀ ਸੀ, ਸ੍ਰੇਸ਼ਟ ਲਾਲਸਾ ਵੱਧਦੀ ਗਈ ਜਿਉਂ ਜਿਉਂ ਗੁਰੂ ਦੀਆਂ ਸਾਖੀਆਂ ਸੁਣਦੇ ਦੇਖਦੇ ਗਏ, ਤਿਉਂ ਤਿਉਂ ਮਨ ਵਿੱਚ ਹੋਰ ਪ੍ਰੇਮ ਵੱਧਦਾ ਗਿਆ ਵੀ ਇਹ ਕਥਾ ਸੁਣਾਉਣੀ ਚਾਹੀਦੀ ਹੈ, ਕਦੀ ਆਪ ਹੀ ਨਾ ਸੁਣ ਪੜ੍ਹ ਕੇ ਕਹਿੰਦੇ ਬੈਠੇ ਰਹੀਏ, ਇਹ ਲਾਲਸਾ ਵਧੀ ਤਾਂ ਕਵੀ ਜੀ ਕਹਿੰਦੇ ਵੀ ਇਹ ਗ੍ਰੰਥ ਮਹਾਰਾਜ ਨੇ ਲਿਖਾਇਆ ਆਪਣੀ ਕਥਾ ਬਣਵਾਈ। ਗੱਲ ਕੀ ਹੈ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਦਸਾਂ ਪਾਤਸ਼ਾਹੀਆਂ ਦੀ ਆਪਣੀ ਜੀਵਨ ਦੀ ਕਥਾ ਜਿਹੜੀ ਉਹਨਾਂ ਨੇ ਆਪ ਹੀ ਮੇਰੇ ਕੋ ਕਹਾ ਲਈ ਹੈ, ਮੈਂ ਕਹਿ ਤਾਂ ਨਹੀਂ ਸੀ ਸਕਦਾ। ਦਾਸ ਜਾਨ ਮੁਝ ਦੇਈ ਬੜਾਈ, ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਮੈਨੂੰ ਤਾਂ ਆਪਣਾ ਸੇਵਕ ਜਾਣ ਕੇ ਐਵੇਂ ਮਹਾਰਾਜ ਨੇ ਵਡਿਆਈ ਦਿੱਤੀ ਹੈ ਵੀ ਇਹ ਕਥਾ ਕਵੀ ਸੰਤੋਖ ਸਿੰਘ ਨੇ ਲਿਖੀ ਹੈ, ਪਰ ਲਿਖਾਈ ਕਹਿੰਦੇ ਮਹਾਰਾਜ ਨੇ ਆਪ ਹੀ ਹੈ। ਸੁਰ ਸਰ ਸਮ ਗੁਰ ਕੀਰਤ ਪਾਵਨ, ਫਿਰ ਕਥਾ ਲਿਖਦੇ ਆ ਕਈ ਮੁਸ਼ਕਲਾਂ ਵੀ ਆਈਆਂ ਸਨ ਭਾਈ ਸਾਹਿਬ ਨੂੰ, ਉਹ ਦੱਸਦੇ ਨੇ ਵੀ ਜੋ ਗੁਰੂ ਸਾਹਿਬ ਦੀ ਇਹ ਕੀਰਤੀ ਹੈ ਨਾ, ਇਹ ਤਾਂ ਗੰਗਾ ਦੇ ਨਾਲੋਂ ਵੀ ਪਵਿੱਤਰ ਹੈ, ਜਿਵੇਂ ਗੰਗਾ 'ਚ ਨਹਾਤਿਆਂ ਕਹਿੰਦੇ ਪਵਿੱਤਰ ਹੋਈਦਾ, ਮਹਾਰਾਜ ਦੀ ਕਥਾ ਇੱਕ ਮਾਨੋ ਪਵਿੱਤਰ ਗੰਗਾ ਨਦੀ ਵਹਿ ਰਹੀ ਹੈ। ਜਿਸ ਪਵਿੱਤਰ ਗੰਗਾ ਨਦੀ ਵਾਂਗ ਜੋ ਇਹ ਕਥਾ ਜਿਨ੍ਹਾਂ ਨੂੰ ਮਿਲੇ, ਜਿਨ੍ਹਾਂ ਦੇ ਹਿਰਦਿਆਂ 'ਚ ਵਸ ਜਾਵੇ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਨਿੰਦਕ ਮੂਰਖ ਮਤ ਸਰ ਧਾਰੀ, ਪਰ ਜਿਵੇਂ ਸੂਰਜ ਚੜਿਆ ਹਰ ਇੱਕ ਨੂੰ ਤਾਂ ਨਹੀਂ ਚੰਗਾ ਲੱਗਦਾ, ਇਸੇ ਤਰ੍ਹਾਂ ਹੀ ਜਿਹੜੇ ਨਿੰਦਕ ਲੋਕ ਨੇ, ਮੂਰਖ ਨੇ, ਈਰਖਾਲੂ ਲੋਕ ਨੇ, ਉਹ ਗੁਰੂ ਦੀ ਕਥਾ ਸੁਣ ਕੇ ਹੋਰ ਸੜਦੇ ਬਲਦੇ ਹਨ। ਰਾਸਬ ਮਹਿਕ ਕੋਲ ਸਮ ਭਾਰੀ, ਉਹ ਖੋਤੇ ਦੀ ਵਾਂਗ ਮਹਿਕ ਝੋਟਿਆਂ ਦੀ ਨਿਆਈ ਤੇ ਸੂਰਾਂ ਦੀ ਨਿਆਈ ਬਹੁਤ ਹੀ ਕਹਿੰਦੇ ਵੀ ਬੋਲਦੇ ਹਨ, ਬਹੁਤ ਹੀ ਤਰ੍ਹਾਂ ਦਾ ਭੈੜੇ ਬੋਲ ਕੱਢਦੇ ਹਨ ਮੂਰਖ ਲੋਕ। ਹਰੋ ਪਾਏ ਕੋ ਬਚ ਕੋ ਭਾਂਖੇ, ਸੂਰਾਦਕ ਜਾਂ ਗਧਾ ਜਿਵੇਂ ਕਹਿੰਦੇ ਵੀ ਖੋਰੂ ਪਾਉਂਦਾ ਹੈ ਨਾ, ਜਿਵੇਂ ਲੇਟਦਾ ਰੂੜੀਆਂ ਦੇ ਉੱਤੇ, ਇਵੇਂ ਜਿਨ੍ਹਾਂ ਨੂੰ ਗੁਰੂ ਦੀ ਕਥਾ ਨਹੀਂ ਚੰਗੀ ਲੱਗਦੀ ਉਹ ਨਿੰਦਕ ਲੋਕ ਬੜਾ ਹੀ ਖੋਰੂ ਪਾਉਂਦੇ ਨੇ। ਕੋ ਬਚ ਭੈੜੇ ਵਾਗ ਖੋਤੇ ਵਾਂਗ ਮੁਖੋਂ, ਕਹਿੰਦੇ ਹਨ ਸਤਿਗੁਰੂ ਮਹਾਰਾਜ ਦੀ ਕਥਾ ਬਾਰੇ। ਦੁਖਤ ਕਰਨ ਗਾਂਦਲੀ ਕਾਖੇ, ਤੇ ਪਾਤਸ਼ਾਹ ਦੀ ਪਵਿੱਤਰ ਕਥਾ ਜਿਹੜੀ ਇਹਨੂੰ ਦੂਸ਼ਿਤ ਕਰਨਾ ਚਾਹੁੰਦੇ ਹਨ, ਇਹਨੂੰ ਗੰਦਲੀ ਕਰਨ ਦੇ ਲਈ ਚਾਹੁੰਦੇ ਨੇ। ਜਦੋਂ ਕਵੀ ਜੀ ਕਥਾ ਲਿਖਦੇ ਸਨ ਨਾ, ਕਥਾ ਇਹ ਲਿਖਾਉਂਦੇ ਸੀ ਕਵਿਤਾ ਬੋਲ ਕੇ, ਜਿਹੜੇ ਅੱਗੇ ਲਿਖਾਰੀ ਸਨ ਉਹ ਬਾਹਮਣ ਸਨ ਵਿੱਚ ਕੁਝ, ਉਹ ਆਪਣੀ ਮਨਮਤ ਜੀ ਵਿੱਚ ਰਲਾਉਂਦੇ ਸਨ। ਕਵੀ ਜੀ ਕਈ ਵਾਰ ਨਾਰਾਜ਼ ਹੋ ਕੇ ਵੀ ਚਲੇ ਗਏ, ਫਿਰ ਭਾਈ ਉਦੇ ਸਿੰਘ ਰਾਜੇ ਨੇ ਮਨਾ ਕੇ ਮਗਰੋਂ ਲਿਆਉਣਾ, ਤੁਸੀਂ ਵਾਪਸ ਆਓ।
ਅਤੇ ਕਵੀ ਜੀ ਕਹਿਣਾ ਵੀ ਇਹ ਇਹ ਸਾਡੀ ਕਥਾ ਵੀ ਦਖਲਅੰਦਾਜ਼ੀ ਕਰਦੇ ਆ। ਅਤੇ ਕਈ ਵਾਰ ਆਪਾਂ ਆਖਦੇ ਨੇ ਨਾ ਵੀ ਆਹ ਫਰਕ ਆਇਆ ਕਈ ਗੱਲਾਂ ਦਾ, ਅਸਲ ਦੇ ਵਿੱਚ ਉਹਨਾਂ ਨੇ ਜਿਹੜੇ ਲਿਖਣ ਵਾਲੇ ਸੀ ਉਹਨਾਂ ਨੇ ਥੋੜ੍ਹਾ ਥੋੜ੍ਹਾ ਕਈ ਗੱਲਾਂ ਦਾ ਫਰਕ ਪਾ ਦਿੱਤਾ। ਕਵੀ ਭਾਈ ਸੰਤੋਖ ਸਿੰਘ ਨੇ ਫਿਰ ਵੀ ਬੜਾ ਜ਼ੋਰ ਲਾ ਕੇ ਬਹੁਤੀ ਕਥਾ ਗੁਰੂ ਸਾਹਿਬ ਦੀ ਕਹੀ ਹੈ, ਅਤੇ ਇੱਥੇ ਇਸ਼ਾਰਾ ਕਰ ਰਹੇ ਨੇ ਵੀ ਕਥਾ ਤਾਂ ਗੁਰਾਂ ਦੀ ਪਵਿੱਤਰ ਗੰਗਾ ਨਦੀ ਦੇ ਵਾਂਗ ਮੈਂ ਕਹੀ ਹੈ, ਪਰ ਜਿਵੇਂ ਹੁਣ ਗੰਗਾ 'ਚ ਲੋਕਾਂ ਕਿੰਨੀ ਗੰਦਗੀ ਪਾਈ ਹੈ, ਇਸੇ ਤਰ੍ਹਾਂ ਗੰਦੀ ਕਰਨੀ ਚਾਹੁੰਦੇ ਨੇ ਜਿਹੜੇ ਮੂਰਖ ਲੋਕ ਨੇ ਇਸ ਕਥਾ ਨੂੰ। ਸੋ ਚੱਖ ਮਾਰਤ ਰਹੇ ਕੁਪਤੇ, ਪਰ ਕਹਿੰਦੇ ਵੀ ਉਹ ਚੱਖਾਂ ਹੀ ਮਾਰਦੇ ਰਹੇ ਖੋਟੀ ਇੱਜ਼ਤ ਪੱਤ ਵਾਲੇ। ਵਿਗੜੇ ਨਹਿ ਕਬਹੂੰ ਰਸ ਅਤੇ, ਜਿਹੜੀ ਅਤਿਅੰਤੀ ਰਸ ਵਾਲੀ ਕਥਾ ਹੈ ਵਿਗੜੇਗੀ ਨਹੀਂ। ਕਵੀ ਜੀ ਕਹਿੰਦੇ ਮੈਂ ਵਿਗੜ ਨਹੀਂ ਦਿਆਂਗਾ, ਜਾਂ ਜਿਹੜੇ ਰਸ ਵਾਲੇ ਪ੍ਰੇਮੀ ਨੇ ਉਹ ਕਹਿੰਦੇ ਵੀ ਵਿਗੜਨਗੇ ਨਹੀਂ, ਉਹਨਾਂ ਨੂੰ ਪਤਾ ਲੱਗ ਜੂ ਵੀ ਆਹ ਗੱਲ ਭਾਈ ਸੰਤੋਖ ਸਿੰਘ ਨੇ ਨਹੀਂ ਕਹੀ, ਇਹ ਕਿਸੇ ਨੇ ਰਲਾ ਪਾ ਦਿੱਤਾ ਹੈ। ਸਾਰਦ ਚੰਦ ਬਦਨ ਬਲ ਸਾਰਦ, ਜਿਵੇਂ ਸਰਦ ਰੁੱਤ ਦਾ ਚੰਦਰਮਾ ਹੁੰਦਾ ਹੈ ਨਾ, ਸਾਫ਼ ਦਿਖਦਾ ਹੈ ਨਾ, ਇਸੇ ਪ੍ਰਕਾਰ ਸਰਦ ਰੁੱਤ ਦੇ ਚੰਦਰਮਾ ਵਰਗਾ ਸ੍ਰੇਸ਼ਟ ਮੁੱਖ ਹੈ ਜੋ ਸਤਿਗੁਰੂ ਸਾਹਿਬ ਜੀ ਦੀ ਗੁਰਬਾਣੀ ਦਾ। ਬੰਦੋ ਬਦ ਅਰਬਿੰਦਨ ਸਾਰਦ, ਮਹਾਰਾਜ ਸਾਹਿਬ ਜੀ ਦੇ ਮੈਂ ਚਰਨ ਕਮਲ ਉਹਨਾਂ ਤੇ ਜਾਂ ਗੁਰਬਾਣੀ ਨੂੰ ਨਮਸਕਾਰ ਕਰਦਾ ਹਾਂ। ਪਾਰ ਬ੍ਰਹਮ ਸਤਿਗੁਰ ਦਸ ਧਿਆਏ, ਪਾਰ ਬ੍ਰਹਮ ਪਰਮੇਸ਼ਵਰ ਤੇ ਉਹਦਾ ਰੂਪ ਦਸਾਂ ਸਤਿਗੁਰਾਂ ਨੂੰ ਧਿਆ ਕੇ। ਬੰਦੋ ਬਾਰ ਬਾਰ ਸਿਰ ਨਿਆਏ, ਸਿਰ ਨਵਾ ਕੇ ਭਾਈ ਜੀ ਕਹਿੰਦੇ ਵਾਰ ਵਾਰ ਮੈਂ ਨਮਸਕਾਰ ਕਰਦਾ। ਇਸ ਤਰ੍ਹਾਂ ਬਾਰਵੀਂ ਰਾਸ ਇੱਥੇ ਸਮਾਪਤ ਕੀਤੀ। ਭਾਈ ਸੰਤੋਖ ਸਿੰਘ ਜੀ ਸਾਲ ਦੇ 12 ਮਹੀਨੇ ਹੁੰਦੇ ਨੇ, ਉਹਨੇ ਉੱਥੋਂ 12 ਰਾਸਾਂ ਲਈਆਂ ਹਨ ਕਵੀ ਜੀ ਨੇ। ਅਤੇ ਫਿਰ ਅੱਗੇ ਹੁਣ ਸ਼ੇਰ ਉੱਤਾਂ ਆਰੰਭ ਕਰਨਗੇ, ਜਿਵੇਂ 12 ਮਹੀਨਿਆਂ ਦੀਆਂ ਸ਼ੇਰ ਉੱਤਾਂ ਹੁੰਦੀਆਂ ਨੇ, ਉਹਨਾਂ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਥਾ ਕਹਿਣਗੇ। ਉਤਰੈਣ ਅਤੇ ਉਤਰੈਣ ਦੋ ਘਰਾਂ 'ਚ ਸੂਰਜ ਰਹਿੰਦਾ 6-6 ਮਹੀਨੇ ਦੇ ਕਰੀਬ, ਉਹਦੇ ਵਿੱਚ ਵੀ ਭਾਵ ਬਣਾ ਕੇ ਕਥਾ ਕਹਿਣਗੇ। ਸੋ ਇਸ ਤਰ੍ਹਾਂ 12ਵੀਂ ਰਾਸ ਦੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਥਾ ਸੰਪੰਨ ਹੋਈ, ਅੱਗੇ 10ਵੇਂ ਗੁਰਾਂ ਦੀ ਕਥਾ ਆਰੰਭ ਕਰਦੇ ਹਨ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਪਹਿਲਾਂ ਮੰਗਲਾਚਰਨ ਕਰਦੇ ਨੇ ਕਥਾ ਆਰੰਭ ਕਰਨ ਤੋਂ ਪਹਿਲਾਂ, ਜੋ ਗੁਰੂ ਨਾਨਕ ਸਾਹਿਬ ਜੀ ਨੇ ਪਰਮੇਸ਼ਰ ਦੀ ਮਹਿਮਾ 'ਚ ਕਿਹਾ ਹੈ ਵੀ ਇੱਕ ਓਅੰਕਾਰ ਵਾਹਿਗੁਰੂ ਇੱਕੋ ਹੈ, ਉਹੀ ਸਭ ਦਾ ਪ੍ਰਕਾਸ਼ਕ ਹੈ, ਸਭ ਦਾ ਰੱਖਿਅਕ ਹੈ, ਉਤਪਤੀ ਪਾਲਣਾ ਲੈਤਾ ਕਰਨ ਵਾਲਾ ਇੱਕੋ ਹੀ ਹੈ। ਓਅੰਕਾਰ ਉਚਾਰਨੇ ਮਾਤਰ ਨਾਲ ਰੱਖਿਆ ਕਰਨ ਵਾਲਾ, ਓਅੰਕਾਰ ਪ੍ਰਕਾਸ਼ਕ ਸਭ ਨੂੰ ਪ੍ਰਕਾਸ਼ਨ ਵਾਲਾ ਹੈ, ਭਿੰਨ ਭਿੰਨ ਦੇਹਾਂ 'ਚ ਪ੍ਰਤਕ ਜੋਤ ਹੋ ਕੇ, ਜੋ ਉਹ ਇੱਕ ਓਅੰਕਾਰ ਵਾਹਿਗੁਰੂ ਹੈ। ਸਤਿਗੁਰ ਪ੍ਰਸਾਦ, ਜਿਹੜਾ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ, ਜਾਂ ਸਤ ਤ੍ਰਈ ਕਾਲ ਆਬਾਦ ਰੂਪ ਹੈ, ਜੋ ਤਿੰਨਾਂ ਸਮਿਆਂ 'ਚ ਨਾਸ ਨਹੀਂ ਹੁੰਦਾ, ਕਦੇ ਗੁਰ ਜੋ ਚੇਤਨ ਸਰੂਪ ਹੈ, ਪ੍ਰਸਾਦ ਜੋ ਆਨੰਦ ਸਰੂਪ ਵਾਹਿਗੁਰੂ ਹੈ, ਜੋ ਸਤਿਗੁਰੂ ਦੀ ਕਿਰਪਾ ਹੋਣ ਤੋਂ ਪ੍ਰਾਪਤ ਹੁੰਦਾ ਹੈ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇਹਦੇ ਵਿੱਚ ਕਵੀ ਜੀ ਨੇ ਗੁਰੂ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਦੇ ਵਿੱਚ ਜਿਹੜੇ ਮੰਗਲ ਦੋਵੇਂ ਹੀ ਵਰਤੇ, ਭਾਵੇਂ ਕਿ ਇੱਕ ਓਅੰਕਾਰ ਸਤਿਗੁਰੂ ਪ੍ਰਸਾਦ ਦਸਮ ਗ੍ਰੰਥ ਵਿੱਚ ਵੀ ਆਉਂਦਾ ਹੈ, ਪਰ ਜੋ ਗੁਰੂ ਨਾਨਕ ਸਾਹਿਬ ਨੇ ਮੰਗਲ ਪ੍ਰਗਟ ਕੀਤਾ ਉਹ ਪਹਿਲਾਂ ਕਹਿ ਕੇ ਫਿਰ ਜਿਹੜਾ ਦਸਮ ਪਾਤਸ਼ਾਹ ਨੇ ਪ੍ਰਗਟ ਕੀਤਾ। ਇੱਕ ਓਅੰਕਾਰ ਵੀ ਵਾਹਿਗੁਰੂ ਜੋ ਇੱਕੋ ਇੱਕ ਸਾਰਿਆਂ ਦਾ ਪ੍ਰਕਾਸ਼ਕ ਹੈ, ਅਤੇ ਸ਼੍ਰੀ ਕਹਿੰਦੇ ਨੇ ਸੋਭਾ ਵਾਲਾ, ਸ਼੍ਰੀ ਸ਼੍ਰੋਮਣੀ ਹੈ ਸਭ ਤੋਂ, ਵਾਹੇ ਕਹੀਏ ਵੀ ਅਚਰਜ ਰੂਪ ਹੈ, ਅਤੇ ਗੋ ਤੋਂ ਭਾਵ ਹੈ ਅਗਿਆਨਤਾ ਦਾ ਜਿਹੜਾ ਹਨੇਰਾ ਹੈ, ਰੂਹ ਤੋਂ ਭਾਵ ਹੈ ਉਹਨੂੰ ਦੂਰ ਕਰਕੇ ਗਿਆਨ ਦਾ ਚਾਨਣ ਕਰਨ ਵਾਲਾ ਹੈ, ਐਸਾ ਅਚਰਜ ਰੂਪ ਜੋ ਵਾਹਿਗੁਰੂ ਹੈ, ਉਸ ਵਾਹਿਗੁਰੂ ਜੀ ਕੀ ਫਤਿਹ ਹੈ, ਉਸ ਦੀ ਸਦਾ ਹੀ ਫਤਿਹ ਜਿੱਤ ਹੈ। ਜਿਹੜੇ ਵਾਹਿਗੁਰੂ ਮੰਤਰ ਨੂੰ ਜਪਦੇ ਨੇ ਉਹਨਾਂ ਗੁਰਸਿੱਖਾਂ ਦੀ ਵੀ ਸਦਾ ਹੀ ਜੈ ਜੈਕਾਰ ਜਿੱਤ ਹੈ। ਸ੍ਰੀ ਭਗਵਤੀ ਜੀ ਸਹਾਏ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਕਥਾ ਆਰੰਭ ਕਰਨੀ ਹੈ ਤਾਂ ਸਤਿਗੁਰਾਂ ਨੇ ਸ਼ਸਤਰਾਂ ਨੂੰ ਵਡਿਆਈ ਦਿੱਤੀ ਹੈ ਨਾ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ ਸੈਫ ਸਰੋਹੀ ਸਹਿਸੀ ਹੈ ਹਮਾਰੇ ਪੀਰ। ਦਸਵੇਂ ਪਾਤਸ਼ਾਹ ਨੇ ਕਿਹਾ ਨਾ ਵੀ ਇਹ ਸਾਡੇ ਪੀਰ ਹੈ ਜਿਹੜੇ ਸ਼ਸਤਰ ਨੇ, ਅਤੇ ਮਹਾਰਾਜ ਸਾਹਿਬ ਜੀ ਨੇ ਜੋ ਸ਼ਸਤਰ ਦੀ ਮਹਿਮਾ ਦਾ ਮੰਗਲ ਕੀਤਾ ਉਹ ਵੀ ਕਵੀ ਜੀ ਕਰਦੇ ਨੇ ਵੀ ਸ਼੍ਰੀ ਭਗਵਤੀ ਜੀ ਸਹਾਏ। ਭਗਵਤੀ ਦਾ ਭਾਵ ਹੈ ਇੱਥੇ ਸ੍ਰੀ ਸਾਹਿਬ ਕਿਰਪਾਨ, ਵੀ ਜੋ ਸ਼੍ਰੀ ਸ਼੍ਰੋਮਣੀ ਜੋ ਮਾਲਕ ਪਰਮੇਸ਼ਰ ਹੈ,
ਉਹਦੀ ਜੋ ਸ਼ਕਤੀ ਭਗਵਤੀ ਹੈ, ਜੋ ਕਿਰਪਾਨ ਹੈ, ਉਹਦੀ ਮੈਨੂੰ ਸਹਾਇਤਾ ਪ੍ਰਾਪਤ ਹੋਵੇ ਇਹ ਕਥਾ ਲਿਖਣ ਦੇ ਵਿੱਚ। ਸ਼੍ਰੀ ਸਾਹਿਬ ਸਹਾਈ ਹੁੰਦੀ ਹੈ ਨਾ, ਸ਼੍ਰੀ ਸਾਹਿਬ ਜਿਹੜੀ ਹੈ ਜਿੱਤ ਦਾ ਪ੍ਰਤੀਕ ਹੈ, ਜਿਹਨੂੰ ਕਿਰਪਾਨ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਬਖਸ਼ਿਆ ਹੈ। ਅਤੇ ਜੇ ਕਈ ਇਹਦਾ ਇਹਦਾ ਦੇਵੀ ਅਰਥ ਕਰਦੇ ਆ, ਅਤੇ ਮਹਾਰਾਜ ਨੇ ਕਿਹਾ ਤੋਂ ਵੱਡੀ ਦੇਵੀ ਹੋਰ ਕਿਹੜੀ ਹੈ ਜਿਹੜੀ ਸ਼੍ਰੀ ਸਾਹਿਬ ਹੈ। ਲਈ ਭਗਉਤੀ ਦੁਰਗ ਸਾਹ, ਦੁਰਗਾ ਨੇ ਵੀ ਇਸ ਭਗਉਤੀ ਦਾ ਆਸਰਾ ਲੈ ਕੇ ਜੰਗ ਜਿੱਤੀ ਸੀ। ਵੱਡੇ ਵੱਡੇ ਸੂਰਮਿਆਂ ਨੇ ਜਿਨ੍ਹਾਂ ਨੇ ਜੰਗਾਂ ਜਿੱਤੀਆਂ, ਉਹ ਸ਼ਸਤਰ ਦੇ ਸਿਰ 'ਤੇ ਹੀ ਜਿੱਤੀਆਂ ਨੇ। ਸ਼ਸਤਰ ਤੋਂ ਬਗੈਰ ਜਿੱਤ ਕਿਵੇਂ ਹੋ ਸਕਦੀ? ਹੱਥ ਜੋੜਿਆਂ 'ਤੇ ਕੋਈ ਨਹੀਂ ਆਉਂਦਾ ਵੀ ਆਓ ਬੈਠੋ ਜੀ, ਤੁਹਾਨੂੰ ਤਖਤ 'ਤੇ ਬਿਠਾਉਂਦੇ ਹਾਂ, ਉੱਥੇ ਖੰਡਾ ਖੜਕਾਉਣਾ ਪੈਂਦਾ ਹੈ। ਜ਼ੁਲਮ ਕਰਨ ਵੀ ਜ਼ਾਲਮ ਉਹਨਾਂ ਚਿਰ ਹਟਦਾ ਨਹੀਂ ਜਿੰਨਾ ਚਿਰ ਖੰਡਾ ਖੜਕੇ ਨਾ। ਦੁਨੀਆਂ ਦੇ ਵਿੱਚ ਜੇ ਸ਼ਸਤਰ ਹਨ ਤਾਂ ਹੀ ਸ਼ਾਂਤੀ ਰਹਿੰਦੀ ਹੈ, ਜੇ ਸ਼ਸਤਰ ਨਾ ਹੋਣ ਇੱਕ ਤਬਕੇ ਤੋਂ ਅਤੇ ਦੂਜੇ ਪਾਸੇ ਵਾਲੇ ਦਾ ਮਲੀਆ ਮੇਟ ਕਰ ਦੇਣ। ਤਾਂ ਕਰਕੇ ਕਹਿੰਦੇ ਨੇ ਵੀ ਸ਼੍ਰੀ ਭਗਵਤੀ ਜੀ ਸਹਾਏ, ਵੀ ਸਾਨੂੰ ਸ਼੍ਰੀ ਭਗਵਤੀ ਸ਼੍ਰੀ ਸਾਹਿਬ ਜੀ ਦੀ ਸਹਾਇਤਾ ਪ੍ਰਾਪਤ ਹੋਵੇ, ਕਿਰਪਾਨ ਦੀ ਸ਼ਕਤੀ ਪ੍ਰਾਪਤ ਹੋਵੇ ਮੈਂ ਕਥਾ ਕਹਾਂ। ਜਾਂ ਸ਼੍ਰੀ ਭਗਵਤੀ ਕਹਿੰਦੇ ਨੇ ਵੀ ਸ਼੍ਰੀ ਪਰਮੇਸ਼ਰ ਦੀ ਜਿਹੜੀ ਸ਼ਕਤੀ ਹੈ, ਜਿਵੇਂ ਸ਼੍ਰੀ ਸਾਹਿਬ, ਜੋ ਸ਼੍ਰੀ ਸ਼ਕਤੀ ਦਾ ਸਾਹਿਬ ਕਹਿੰਦੇ ਮਾਲਕ ਵਾਹਿਗੁਰੂ ਹੈ, ਸਾਨੂੰ ਉਸ ਮਾਲਕ ਜੀ ਦੀ ਸਹਾਇਤਾ ਪ੍ਰਾਪਤ ਹੋਵੇ। ਸ਼੍ਰੀ ਸਾਹਿਬ ਤੋਂ ਭਾਵ ਕਿ ਸ਼ਕਤੀ ਦਾ ਮਾਲਕ ਜਿਹਦੇ ਕੋਲ ਸਾਰੀ ਤਾਕਤ ਹੈ ਵਾਹਿਗੁਰੂ, ਉਹਦੀ ਸਾਨੂੰ ਸਹਾਇਤਾ ਮਿਲੇ ਕਥਾ ਕਹਿਣ ਦੇ ਵਿੱਚ। ਜਾਂ ਸਾਨੂੰ ਮਹਾਰਾਜ ਗੁਰੂ ਕਲਗੀਧਰ ਸਾਹਿਬ ਦੀ ਜੋ ਭਗਉਤੀ ਕਹੀ ਹੋਈ, ਸ਼੍ਰੀ ਸਾਹਿਬ ਕਿਰਪਾਨ ਹੈ, ਇਹਦੀ ਸਹਾਇਤਾ ਪ੍ਰਾਪਤ ਹੋਵੇ ਤਾਂ ਕਿ ਮੈਂ ਪਵਿੱਤਰ ਕਥਾ ਗੁਰਾਂ ਦੀ ਕਹਿ ਸਕਾਂ। ਅਥਰੁਤ ਪ੍ਰਥਮ ਸ਼੍ਰੀ ਕਲਗੀਧਰ ਪ੍ਰਬੰਧ। ਜਿਵੇਂ 6-12 ਪਾਸਾਂ ਦੇ ਤਾਈਂ ਪ੍ਰਸੰਗ ਬਣਾਏ ਨੇ, ਇਸੇ ਤਰ੍ਹਾਂ ਰੁੱਤਾਂ ਦੇ ਵਿੱਚ ਵੀ ਪ੍ਰਸੰਗ ਬਣਾਉਂਦੇ ਨੇ। ਅਥ ਹੁਣ ਕਹਿੰਦੇ ਵੀ ਇਸ ਤੋਂ ਬਾਅਦ ਇਹ ਮੰਗਲ ਕਰਕੇ, ਜਾਂ ਅਥ ਅਤੇ ਹੁਣ, ਰੁੱਤ ਪ੍ਰਥਮ ਪਹਿਲੀ ਰੁੱਤ, 6 ਰੁੱਤਾਂ ਹਨ। ਜਿਵੇਂ ਸਾਧ ਸੰਗਤ, ਸਰਦ ਰੁੱਤ, ਹਿਮਕਰ ਰੁੱਤ, ਹਿਮਕਰ ਰੁੱਤ ਚੱਲ ਰਹੀ ਹੈ ਜਿਹੜਾ ਮਾਘ ਦੇ ਬਦਲਣ ਦੇ 2 ਮਹੀਨੇ ਨੇ, ਇਹਦੇ ਵਿੱਚ ਕੋਰਾ ਬੜਾ ਪੈਂਦਾ ਤਾਂ ਕਰਕੇ ਇਹਨੂੰ ਹਿਮ ਰੁੱਤ ਕਹਿੰਦੇ ਆ। ਜਿਵੇਂ ਬਸੰਤ ਰੁੱਤ, ਗ੍ਰੀਸ਼ਮ ਰੁੱਤ, ਅਤੇ ਇਸੇ ਤਰ੍ਹਾਂ ਵਰਖਾ ਦੀ ਰੁੱਤ ਹੈ, ਇਹ 6 ਰੁੱਤਾਂ ਨੇ। ਇਹੀ ਰੁੱਤਾਂ ਦਾ ਪ੍ਰਕਾਰ ਬਣਾਇਆ, ਜਿਵੇਂ 6 ਰੁੱਤਾਂ ਤੋਂ ਸੂਰਜ ਫਿਰਦਾ ਹੈ ਨਾ, ਇਵੇਂ ਗੁਰੂ ਮਹਾਰਾਜ ਦਾ ਜਸ ਵੀ ਸੂਰਜ ਦੀ ਨੇ ਆਈ ਹੈ। ਅਤੇ ਕਵੀ ਜੀ ਕਹਿੰਦੇ ਹੁਣ ਮੈਂ ਪਹਿਲੀ ਰੁੱਤ ਜਿਹਦੇ ਵਿੱਚ ਸ਼੍ਰੀ ਕਲਗੀਧਰ ਪ੍ਰਬੰਧ, ਪ੍ਰਬੰਧ ਹੁੰਦਾ ਵੀ ਕਲਗੀਧਰ ਦੀ ਜਿਹਦੇ ਵਿੱਚ ਮੈਂ ਸਾਖੀ ਕਹਾਂਗਾ। ਹੁਣ ਗੁਰੂ ਕਲਗੀਧਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦਾ ਪ੍ਰਬੰਧ ਕੀ ਹੈ, ਗ੍ਰੰਥ ਰਚਾਂਗਾ। ਗੁਰੂ ਕਲਗੀਧਰ ਮਹਾਰਾਜ ਸਾਹਿਬ ਦੀ ਵਡਿਆਈ ਲਈ ਜੋ ਕਵਿਤਾ ਰੂਪ ਵਿੱਚ ਕਿਹਾ ਹੋਇਆ, ਖਾਸ ਗ੍ਰੰਥ ਰਚਾਂਗਾ। ਇਸ਼ਟ ਦੇਵ ਪ੍ਰਬੰਧ ਕਥਨੰ, ਕਹਿੰਦੇ ਵੀ ਕਥਨ ਕਰਦਾ ਪਹਿਲਾਂ ਗੁਰਾਂ ਦੀ ਵਡਿਆਈ। ਇਸ਼ਟ ਦੇਵ ਸ੍ਰੀ ਅਕਾਲ ਪੁਰਖ ਮੰਗਲ, ਦੋਹਰਾ ਤੀਨੋ ਕਾਲ ਅਲਪਤ ਰਹਿ। ਸਭ ਤੋਂ ਪਹਿਲਾਂ ਕਵੀ ਜੀ ਆਪਣੇ ਵੱਲੋਂ ਪਰਮੇਸ਼ਰ ਦਾ ਮਹਿਮਾ ਮੰਡਲ ਕਰਦੇ ਨੇ ਵੀ ਤੀਨੋ ਕਾਲ ਅਲਿਪਤ ਰਹਿ। ਕਹਿੰਦੇ ਵੀ ਜੋ ਵਾਹਿਗੁਰੂ ਤਿੰਨੇ ਕਾਲ, ਤਿੰਨ ਸਮੇਂ ਕਿਹੜੇ, ਇੱਕ ਸਮਾਂ ਜਿਹੜਾ ਪਿੱਛੇ ਬੀਤ ਗਿਆ, ਇੱਕ ਚੱਲ ਰਿਹਾ, ਇੱਕ ਆਉਣ ਵਾਲਾ, ਭੂਤ ਭਵਿੱਖ ਅਤੇ ਵਰਤਮਾਨ। ਕਹਿੰਦੇ ਵੀ ਇਹਨਾਂ ਤਿੰਨਾਂ ਸਮਿਆਂ ਦੇ ਵਿੱਚ ਜੋ ਵਾਹਿਗੁਰੂ ਅਲਿਪਤ ਰਹਿ, ਅਲਿਪਤ ਕੀ ਹੈ ਵੀ ਨਿਰਲੇਪ ਹੋ ਕੇ ਰਹਿੰਦਾ ਹੈ, ਲਿਪਾਏ ਮਾਨ ਨਹੀਂ ਜੋ ਵਾਹਿਗੁਰੂ ਹੁੰਦਾ। ਖੋਜੇ ਜਾਹੇ ਪ੍ਰਬੀਨ, ਜਿਸ ਵਾਹਿਗੁਰੂ ਨੂੰ ਪ੍ਰਬੀਨ ਖੋਜਦੇ ਨੇ, ਸਿਆਣੇ ਖੋਜਦੇ ਹਨ, ਮੂਰਖ ਥੋੜ੍ਹਾ ਖੋਜ ਕੋਈ ਕਰ ਸਕਦਾ ਹੈ, ਜਿਹੜੇ ਸਿਆਣੇ ਨੇ, ਜਿਨ੍ਹਾਂ ਜੀਵਨ ਦਾ ਮਨੋਰਥ ਸਮਝ ਲਿਆ ਹੈ, ਉਹ ਰੱਬ ਦੇ ਸੰਤ ਭਗਤ ਜਿਹੜੇ ਸਿਆਣੇ ਨੇ, ਪ੍ਰਬੀਨ ਨੇ, ਉਸ ਵਾਹਿਗੁਰੂ ਨੂੰ ਖੋਜਦੇ ਨੇ, ਲੱਭਦੇ ਨੇ, ਪ੍ਰਾਪਤ ਕਰਨ ਦੇ ਵਾਸਤੇ ਚਾਹਨਾ ਕਰਦੇ ਹਨ। ਬੀਨਤ ਸੱਚ ਦਾ ਆਨੰਦ ਤ੍ਰੈ, ਬੀਨਤ ਸੱਚ ਦਾ ਆਨੰਦ ਤ੍ਰੈ। ਅਤੇ ਕਹਿੰਦੇ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹਦਾ ਦੇ ਸਰੂਪ ਕੋਈ ਜਾਣ ਹੀ ਨਹੀਂ ਸਕਦਾ। ਪਰ ਬੀਨਤ ਨਾਮ ਕੀ ਹੁੰਦਾ ਹੈ, ਵੀ ਉਹ ਪ੍ਰਬੰਧ ਕਰਕੇ ਨਾ ਤ੍ਰੈ ਪਦਾਂ ਦਾ ਜਿਹੜਾ ਲਕਸ਼ ਹੈ, ਤ੍ਰੈ, ਸੱਤ, ਚਿੱਤ ਅਤੇ ਆਨੰਦ, ਇੰਨਾ ਕੁ ਸਮਝ ਲੈਂਦੇ ਖੋਜ ਕਰਦਿਆਂ ਕਰਦਿਆਂ ਵੀ ਪਰਮੇਸ਼ੁਰ ਸੱਚਾ ਹੈ ਸਦਾ। ਫਿਰ ਉਹ ਚਿੱਤ ਚੇਤਨ ਹੈ ਵੀ ਭਾਵ ਸ਼ਕਤੀ ਵਾਲਾ ਹੈ, ਸਾਨੂੰ ਹਰਕਤ ਦਿੰਦਾ ਹੈ, ਉਹਦੀ ਹਰਕਤ ਨਾਲ ਹੀ ਅਸੀਂ ਚੱਲ ਰਹੇ ਹਾਂ।
ਅਤੇ ਆਨੰਦ ਤੋਂ ਭਾਵ ਸਦਾ ਆਨੰਦ ਦੇ ਵਿੱਚ ਰਹਿਣ ਵਾਲਾ ਹੈ, ਸਤ ਚਿੱਤ ਆਨੰਦ। ਇਹ ਤ੍ਰੇ ਜਿਹੜੇ ਸ਼ਬਦ ਹਨ, ਇਹਨਾਂ ਦੁਆਰਾ ਬੀਨਤ ਨਾਮ ਕੀ ਹੁੰਦਾ ਵੀ ਛਾਂਟ ਲੈਣਾ, ਚੁਣ ਲੈਣਾ। ਕਹਿੰਦੇ ਵੀ ਇਵੇਂ ਚੁਣ ਕੇ ਤਿੰਨ ਗੁਣ ਜਿਹੜੇ ਨੇ ਸਤ ਚਿੱਤ ਆਨੰਦ, ਇਹ ਚੀਜ਼ ਨੂੰ ਜਾਣ ਲੈਂਦੇ ਨੇ ਪਰਮੇਸ਼ਰ ਦੇ ਜਿਹੜੇ ਖੋਜੀ ਹਨ ਮਾਲਕ ਨੂੰ ਲੱਭਣ ਵਾਲੇ। ਜਾਣਹਿ ਮਰਮ ਰਤੀ ਨਾ, ਪਰ ਪਰਮੇਸ਼ਰ ਦਾ ਜਿਹੜਾ ਮਰਮ ਹੈ ਨਾ ਭੇਦ ਸੰਪੂਰਨ ਰੂਪ ਦੇ ਵਿੱਚ, ਉਹ ਕਹਿੰਦੇ ਵੀ ਰਤੀ ਭਰ ਉਹਨਾਂ ਨੂੰ ਵੀ ਪ੍ਰਾਪਤ ਨਹੀਂ ਹੁੰਦਾ। ਉਹ ਇੰਨਾ ਕੁ ਸਮਝ ਲੈਂਦੇ ਵੀ ਵਾਹਿਗੁਰੂ ਦਾ ਸਰੂਪ ਸੱਚਾ ਹੈ, ਉਹ ਸ਼ਕਤੀ ਵਾਲਾ ਏ, ਸਦਾ ਖੇੜੇ ਵਾਲਾ ਹੈ। ਪਰ ਮਾਲਕ ਦਾ ਸਰੂਪ ਜਿਹੜਾ ਸੰਪੂਰਨ ਜਿਹੜਾ ਹੈ ਉਹ ਪਤਾ ਨਹੀਂ ਲੱਗਦਾ, ਕਿਉਂਕਿ ਕਿਸੇ ਦੀ ਵੀ ਬੁੱਧ ਜਿਹੜੀ ਹੈ ਉੱਥੋਂ ਤੀਕ ਰੱਪੜਦੀ ਨਹੀਂ ਵੀ ਮਾਲਕ ਦੇ ਸੰਪੂਰਨ ਸਰੂਪ ਨੂੰ ਕਹਿ ਸਕਣ। ਐਸਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਉਹਨੂੰ ਸਾਡੀ ਨਮਸਕਾਰ ਹੈ। ਤਾਰ ਤਮਹਿ ਰਮ ਇੱਕ ਸਮਹਿ, ਤਾਰ ਤਮਹਿ ਰਮ ਇੱਕ ਸਮਹਿ। ਅਤੇ ਤਾਰ ਤਮਹਿ ਕੀ ਹੈ ਵੀ ਤਾਰ ਛੋਟੇ ਅਤੇ ਤਮਹਿ ਵੱਡੇ। ਫਿਰ ਉਹ ਪਰਮੇਸ਼ੁਰ ਕਹਿ ਕੈਸਾ ਵੀ ਛੋਟੇ ਵੱਡੇ ਸਾਰਿਆਂ ਦੇ ਵਿੱਚ ਰਮ ਇੱਕ ਸਮਹਿ, ਇੱਕ ਸਮ ਇੱਕ ਬਰਾਬਰ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ ਜੋ ਪਰਮੇਸ਼ੁਰ। ਪਾਰ ਬ੍ਰਹਮ ਮਿਸ ਤਾਰ, ਉਹ ਪਾਰ ਬ੍ਰਹਮ ਜੋ ਪਾਪਾਂ ਪੁੰਨਾਂ ਤੋਂ ਪਰੇ ਅਤੇ ਬ੍ਰਹਮ ਸਭ ਥਾਵਾਂ 'ਤੇ ਜੋ ਵਿਆਪਕ ਹੈ ਅਤੇ ਜਿਹਦਾ ਵਿਸਤਾਰ ਬਹੁਤ ਹੀ ਜ਼ਿਆਦਾ ਫੈਲਾਓ ਹੈ, ਜਿਵੇਂ ਸਮੁੰਦਰ ਹੁੰਦਾ ਹੈ ਇਵੇਂ ਸਮੁੰਦਰ ਤੋਂ ਵੀ ਜ਼ਿਆਦਾ ਜਿਹੜਾ ਪਰਮੇਸ਼ੁਰ ਪਾਰ ਬ੍ਰਹਮ ਵਿਸਥਾਰ ਫੈਲਾਓ ਕਰਕੇ, ਆਪਣਾ ਵਿਸਥਾਰ ਕਰਕੇ ਛੋਟਿਆਂ ਵੱਡਿਆਂ 'ਚ ਦਿਖਦਿਆਂ ਅਣਦਿਖਦਿਆਂ ਦੇ ਵਿੱਚ ਸਾਰੇ ਜੀਆਂ ਜੰਤ ਦੇ ਵਿੱਚ ਸਮਾਇਆ ਹੋਇਆ ਪਰਮੇਸ਼ੁਰ। ਤਾਰਤ ਗੁਰੂ ਜਨਾਏ ਜਿਸ, ਕਹਿੰਦੇ ਵੀ ਗੁਰੂ ਸਾਹਿਬ ਜੀ ਜਿਸ ਜੀਵ ਦੇ ਤਾਂ ਉਹ ਮਾਲਕ ਨੂੰ ਜਣਾ ਦਿੰਦੇ ਨੇ ਨਾ, ਮਹਾਰਾਜ ਸਾਹਿਬ ਕਿਰਪਾ ਕਰਕੇ ਜਿਹਨੂੰ ਪਾਰ ਬ੍ਰਹਮ ਪਰਮੇਸ਼ੁਰ ਦਾ ਸਰੂਪ ਅਨੁਭਵ ਕਰਾ ਦਿੰਦੇ ਹਨ, ਉਹਨੂੰ ਮਹਾਰਾਜ ਜੀ ਤਾਰ ਦਿੰਦੇ ਨੇ ਇਸ ਸੰਸਾਰ ਵਿੱਚੋਂ। ਤਾਰ ਤਾਰ ਦੇ ਕੀ ਤੋਂ ਨੇ, ਜਿਵੇਂ ਸਮੁੰਦਰ ਦੇ ਵਿੱਚੋਂ ਤਰ ਕੇ ਬੇੜੀ ਜਹਾਜ਼ 'ਤੇ ਚੜ੍ਹ ਕੇ ਪਾਰ ਹੋਈਦਾ, ਇਵੇਂ ਜਿਹੜਾ ਮੋਹ ਅਤੇ ਵਿਸ਼ੇ ਵਿਕਾਰ ਨੇ ਮਾਨੋ ਇਹਨਾਂ ਦਾ ਵਿਸਥਾਰ ਸਮੁੰਦਰ ਦੇ ਵਾਂਗ ਹੋ ਰਿਹਾ ਹੈ। ਸਮੁੰਦਰ 'ਚੋਂ ਜਿਵੇਂ ਪਾਰ ਨਹੀਂ ਨਾ ਪਾਇਆ ਜਾਂਦਾ, ਇਸੇ ਤਰ੍ਹਾਂ ਮੋਹ ਵਿਸ਼ਿਆਂ ਤੋਂ ਪਾਰ ਨਹੀਂ ਪੈਂਦਾ। ਪਰ ਗੁਰੂ ਮਹਾਰਾਜ ਸਾਹਿਬ ਉਸ ਪਰਮੇਸ਼ੁਰ ਦੇ ਬਾਰੇ ਜਿਨ੍ਹਾਂ ਨੂੰ ਜਣਾ ਦਿੰਦੇ, ਭੇਦ ਦੇ ਦਿੰਦੇ ਨੇ, ਉਹਨਾਂ ਨੂੰ ਮਹਾਰਾਜ ਜੀ ਨਾਮ ਦੇ ਬੇੜੇ 'ਤੇ ਚਾੜ ਕੇ ਮੋਹ ਮਾਇਆ ਤੋਂ ਵਿਸ਼ੇ ਵਿਕਾਰਾਂ ਤੋਂ ਪਾਰ ਕਰ ਦਿੰਦੇ ਹਨ ਜੀ। ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਸਾਰਦ ਬਾਰਦ ਕੀ ਘਰ ਪਾਰਦ, ਹੁਣ ਅੱਗੇ ਕਵੀ ਮਰਿਆਦਾ ਸੰਕੇਤ ਮੰਗਲ ਹੁੰਦਾ ਹੈ। ਇੱਕ ਕਵੀ ਜਿਹੜੇ ਹਨ ਉਹਨਾਂ ਨੇ ਮੰਨਿਆ ਵੀ ਇੱਕ ਦੇਵੀ ਮੰਨੀ ਕੋਈ ਸਰਸਵਤੀ ਕਹਿੰਦਾ ਹੈ ਵੀ ਜਿਹੜੀ ਕਵੀਆਂ ਨੂੰ ਕਵਿਤਾ ਸਫੁਰਨ ਕਰਾਉਂਦੀ ਹੈ, ਉਹ ਕੋਈ ਕਹਿੰਦਾ ਵੀ ਉਹ ਸਰਸਵਤੀ ਹੈ, ਕੋਈ ਕਹਿੰਦਾ ਵੀ ਸ਼ਾਰਦਾ ਹੈ। ਜਿਹੜੀ ਸ਼ਾਰਦਾ ਜਾਂ ਸਰਸਵਤੀ ਚੰਗੀ ਬੁੱਧ ਨੂੰ ਵੀ ਕਹਿੰਦੇ ਵੀ ਜਿਹੜੀ ਚੰਗੀ ਬੁੱਧ ਹੈ ਨਾ ਇਹੀ ਸ਼ਾਰਦਾ ਹੈ, ਕਿਉਂਕਿ ਬੁੱਧ ਕਰਕੇ ਹੀ ਕਵਿਤਾ ਉਤਰਦੀ ਹੈ। ਸੋ ਇਸ ਤਰ੍ਹਾਂ ਇੱਥੇ ਭਾਵ ਜਾਣਨਾ ਗੁਰਬਾਣੀ ਤੋਂ ਵੀ ਸਾਰਦ ਬਾਰਦ ਕੀ ਕਰ ਭਾਰਦ, ਵੀ ਜਿਵੇਂ ਸਾਰਦ ਸਰਦ ਰੁੱਤ ਦਾ ਜਿਹੜਾ ਬਾਰਦ ਬੱਦਲ ਹੁੰਦੇ ਨਾ ਸਾਫ ਹੁੰਦੇ ਨੇ ਨਾ ਸਰਦ ਰੁੱਤ ਦੇ, ਉਹਦੇ ਵਿੱਚ ਮੀਂਹ ਬਹੁਤ ਘੱਟ ਪੈਣ ਕਰਕੇ ਕਾਲੋਂ ਜੀ ਬੱਦਲਾਂ 'ਚ ਭਰੀ ਰਹਿੰਦੀ ਹੈ, ਜਿਹੜੇ ਸਾਉਣ ਅਤੇ ਜਾਂ ਹਾੜ੍ਹ ਜਾਂ ਭਾਦੋ ਦੇ ਬੱਦਲ ਇਹਨਾਂ 'ਚ ਕਾਲੋਂ ਹੁੰਦੀ ਹੈ। ਸਰਦ ਰੁੱਤ ਦਾ ਜਿਹੜਾ ਬੱਦਲ ਹੈ ਇਹ ਉੱਜਲ ਹੁੰਦੇ ਨੇ, ਸਾਫ਼ ਹੁੰਦੇ ਨੇ, ਨਿੱਤਰੇ ਹੁੰਦੇ ਨੇ, ਕਹਿੰਦੇ ਨਾ ਵੀ ਬੱਦਲ ਹੁਣ ਨਿੱਤਰ ਗਏ ਨੇ। ਅਤੇ ਕਵੀ ਜੀ ਕਹਿੰਦੇ ਵੀ ਜਿਵੇਂ ਸਾਰਦ ਬਾਰਦ ਸਰਦ ਰੁੱਤ ਦੇ ਜਿਹੜੇ ਬੱਦਲ ਹਨ ਇਹਨਾਂ ਦੀ ਜਿਹੜੀ ਸੁੰਦਰਤਾ ਹੈ ਨਾ ਕਲ ਭਾਰਦ, ਉਹਨੂੰ ਰੱਦ ਕਰਕੇ ਉਹ ਤੋਂ ਵੀ ਅਧਿਕ ਸ਼ੋਭਾ ਹੈ ਜੋ ਪਵਿੱਤਰ ਗੁਰਬਾਣੀ ਹੈ। ਪਾਰਦ ਨਾਰਦ ਰੰਗ ਬੇਸਾਰਦ, ਪਾਰਾ ਵੀ ਚਿੱਟੇ ਰੰਗ ਦਾ ਮੰਨਿਆ ਹੈ ਅਤੇ ਨਾਰਦ ਵੀ ਕਹਿੰਦੇ ਵੀ ਬੜੇ ਚਿੱਟੇ ਰੰਗ ਦਾ ਹੈ। ਪਾਰਦ ਨਾਰਦ ਰੰਗ ਬੇਸਾਰਦ, ਅਤੇ ਫਿਰ ਕਵੀ ਜੀ ਕਹਿੰਦੇ ਗੁਰਬਾਣੀ ਐਸੀ ਚਿੱਟੀ ਉੱਜਲ ਹੈ ਪਾਰੇ ਨਾਲੋਂ ਵੀ ਉੱਜਲ, ਨਾਰਦ ਦੇ ਸਰੀਰ ਦੇ ਰੰਗ ਨਾਲੋਂ ਵੀ ਕਹਿੰਦੇ ਵੀ ਬੇਸਾਰਦ ਸ੍ਰੇਸ਼ਟ ਹੈ, ਸ਼ੋਭਾ ਵਾਲੀ ਹੈ ਪਵਿੱਤਰ ਗੁਰਬਾਣੀ। ਸਾਰਦ ਚੰਦਰ ਮੁਖੀ ਦੁੱਤ ਸੁੰਦਰ, ਅਤੇ ਫਿਰ ਇਸੇ ਤਰ੍ਹਾਂ ਜਿਵੇਂ ਸਰਦ ਰੁੱਤ ਦਾ ਚੰਦਰਮਾ ਹੁੰਦਾ ਹੈ ਬੜਾ ਸੋਹਣਾ ਲੱਗਦਾ ਹੈ, ਜੋ ਸਰਦ ਰੁੱਤ ਦਾ ਚੰਦਰਮਾ ਇਹਦੇ ਸਰਦ ਰੁੱਤ ਦੇ ਚੰਦਰਮਾ ਦੇ ਮੁੱਖ ਤੋਂ ਵੀ ਜ਼ਿਆਦਾ ਸੁੰਦਰਤਾ ਦੁੱਤ
क्रांति शोभा दे सुंदर शोभा है जो गुरबाणी दी शोभा है। सिरे गुण सुंदर बुद्ध उदारद फिर गुरबाणी कैसी है भी श्रोमणी सारे जेड़े सुंदर गुण हन ओ गुणा दे देन वाली ते उदार बहुत ही श्रेष्ठ बुद्ध दे अकल दे बख्शन वाली है जो गुरबाणी। दारद दुंद बेलंद निकंद फिर गुरबाणी कैसी है भी पढ़न वालियां दे दारद दलिद्रां नू नाश कर दिंदी है दुख सब प्रकार दे दुखां नू नाश कर दिंदी है। दारद दुंद बेलंद निकंद निकंद नाम हुंदा नाश करना ते बेलंद हुंदा भी वड्डे वड्डे दलिद्र वड्डे वड्डे दुख नाश करन वाली है गुरबाणी। आनंद आधारित देह विचारद जिवें किसी दे घर दे विचों दरिद्र चुकिया जांदा है ना इसे तरह जो दुखां रूपी दरिद्र नूं चुक करके ते आनंद दे देण वाली है दीह विचार ते बड़ी ही वड्डी महान महिमा वाली विचारी जांदी है सतगुरां दी बाणी। चार दया निद के पग पंकज चार मुंडा सुंदर दया करन वाली दया दी जो समुंदर गुरबाणी दे जो पग पंकज जो पवित्र चरण हन जो शब्द ने गुरबाणी च यही चरण ने ते गुरबाणी दे जिहड़े दया दे घर दया दे समुंदर श्रेष्ठ चरण हन। बंदन नाम जपो बर सारद उन्हां चरणां नूं कवि जी कहिंदे भी मैं नमस्कार करदा हां जो सारद बर श्रेष्ठ गुरबाणी है गुरबाणी दा मैनूं आसरा प्राप्त होवे गुरबाणी करके सारदा सरस्वती चंगी प्राप्त साहिब दी पवित्र कथा नूं कह सकां। चितरा पदा छंद मार मनिंद बेकारण बिरंद भाई संतोख सिंह जी हुण गुरु नानक साहिब जी दा महिमा मंदन करदे ने मार मनिंद बेकारण बिरंद इहदे मार सप दा मार बिरंद जिहड़े सप दे मनिंद बेकारण बिरंद जिहड़े समूह जिहड़े बेकार ने ਹੰਕਾਰ ਆਦਿਕ ਇਹ ਸੱਪਾਂ ਦੀ ਨਿਆਈ ਨਾਸ਼ ਕਰਨ ਵਾਲੇ ਹਨ ਬਿਲੰਦ ਬਹੁਤ ਹੀ ਵੱਡੇ ਸੰਸਾਰ ਸੱਪ ਵੀ ਕਹਿੰਦੇ ਵੀ ਅੱਗੋਂ ਹੋ ਕਰਕੇ ਜਿਹੜਾ ਖਗਿੰਦ ਪੈਂਦਾ ਹੈ ਜਦੋਂ ਗਰੜ ਪੈਂਦਾ ਹੈ ਨਾ ਤਾਂ ਸੱਪ ਦਾ ਵੀ ਨਾਸ਼ ਕਰ ਦਿੰਦਾ ਹੈ ਆ ਕੇ। ਸਤਿਗੁਰੂ ਨਾਨਕ ਦੇਵ ਮਹਾਰਾਜ ਐਸੇ ਬੁਲੰਦ ਬਲੀ ਹਨ ਕਿ ਜਿਵੇਂ ਸੱਪ ਹੈ ਸੱਪ ਦੀ ਨਿਆਈ ਸਮੂਹ ਵਿਕਾਰ ਨੇ ਅਤੇ ਸਿੱਖਾਂ ਦੇ ਅੰਦਰੋਂ ਵਿਕਾਰਾਂ ਨੂੰ ਮਾਰਨ ਵਾਸਤੇ ਸਤਿਗੁਰੂ ਸਾਹਿਬ ਜੀ ਗਰੜ ਪੰਛੀ ਦੀ ਨਿਆਈ ਬੜੇ ਹੀ ਬਲੀ ਹਨ ਬਲੀ ਹੋ ਕੇ ਮਾਰ ਦਿੰਦੇ ਹਨ। ਮਾਰ ਹੰਕਾਰੇ ਕ੍ਰੋਧੇ ਲੋਭੇ ਹੁਣ ਉਹ ਵਿਕਾਰ ਕਿਹੜੇ ਹਨ ਜਿਹੜੇ ਸੱਪ ਵਰਗੇ ਨੇ ਕਹਿੰਦੇ ਮਾਰ ਕੀ ਹੈ ਕਾਮ ਹੰਕਾਰ ਕ੍ਰੋਧ ਲੋਭ ਆਦਿਕ ਮੋਹ ਸਮੂਲਹਿ ਦੇਤ ਉਪਾਰ ਅਤੇ ਮੋਹ ਆਦਿਕ ਇਹ ਜਿਹੜੇ ਸਮੂਹ ਵਿਕਾਰ ਹਨ ਇਹਨਾਂ ਨੂੰ ਸਮੂਲਹਿ ਸਹਿਤ ਮੂਲੇ ਮੂਲ ਨਾਮ ਹੈ ਜੜ੍ਹਾਂ ਦਾ ਜੜ੍ਹਾਂ ਤੋਂ ਹੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਪਣੇ ਸ਼ਰਨ ਆਉਣ ਵਾਲੇ ਆਪਣੇ ਪਿਆਰਿਆਂ ਦੇ ਅੰਦਰੋਂ ਜੋ ਇਹ ਸੱਪ ਦੀ ਨਿਆਈ ਕਾਮ ਕ੍ਰੋਧ ਲੋਭ ਹੰਕਾਰ ਜੀਵਾਂ ਨੂੰ ਦੁਖੀ ਕਰਦੇ ਹਨ ਮਹਾਰਾਜ ਸਾਹਿਬ ਗਰੜ ਪੰਛੀ ਦੀ ਨਿਆਈ ਹੋ ਕੇ ਬਲੀ ਹੋ ਕੇ ਪੈਂਦੇ ਨੇ ਅਤੇ ਜਿਵੇਂ ਕੋਈ ਚੀਜ਼ ਜੜੋਂ ਪੱਟ ਦਈਏ ਇਵੇਂ ਸਿੱਖਾਂ ਦੇ ਅੰਦਰੋਂ ਵਿਕਾਰ ਖਤਮ ਕਰ ਦਿੰਦੇ ਹਨ ਗੁਰੂ ਨਾਨਕ ਦੇਵ ਜੀ। ਪਾਰ ਕਰੇ ਨਿਜ ਸੇਵਕ ਕੇ ਗਨ ਅਤੇ ਆਪਣੇ ਸੇਵਕਾਂ ਦੇ ਗਨ ਸਮੂਹਾਂ ਦੇ ਸਮੂਹ ਝੁੰਡਾਂ ਦੇ ਝੁੰਡ ਜਥਿਆਂ ਦੇ ਜਥੇ ਗੁਰੂ ਨਾਨਕ ਸਾਹਿਬ ਨੇ ਪਾਰ ਕਰ ਦਿੱਤੇ ਹਨ। ਸਤਨਾਮ ਉਧਾਰ ਤੇ ਸਤਨਾਮ ਰੂਪੀ ਧਨ ਦੇ ਕੇ ਜਿਵੇਂ ਪੈਸੇ ਦੇ ਕੇ ਬੇੜੀ ਵਾਲੇ ਨੂੰ ਪਾਰ ਜਾਈਦਾ ਨਾ ਇਵੇਂ ਮਹਾਰਾਜ ਸਾਹਿਬ ਨੇ ਕੀ ਦਿੱਤਾ ਕਹਿੰਦੇ ਵੀ ਆਪਣੇ ਸੇਵਕਾਂ ਦੇ ਜਥਿਆਂ ਦੇ ਜਥੇ ਨਾਮ ਰੂਪੀ ਧਨ ਦੇ ਕੇ ਉਧਾਰ ਪ੍ਰਗਟ ਹੀ ਸੰਸਾਰ ਤੋਂ ਮੁਕਤ ਕਰ ਦਿੱਤੇ ਪਾਰ ਕਰ ਦਿੱਤੇ। ਦਾਰਨ ਦੂਤ ਤਜੇ ਸੁਨ ਨਾਮ ਜਿਹੜੇ ਦਾਰਨ ਬੜੇ ਹੀ ਭਿਆਨਕ ਦੂਤ ਜਮ ਦੂਤ ਨੇ ਗੁਰੂ ਨਾਨਕ ਸਾਹਿਬ ਦਾ ਨਾਮ ਜਿਸ ਦਾ ਸੁਣ ਕੇ ਉਹ ਵੀ ਛੱਡ ਜਾਂਦੇ ਹਨ। ਨਮੋ ਗੁਰੂ ਨਾਨਕ ਕਾਲ ਕੁਮਾਰ ਐਸੇ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਦਾ ਨਾਮ ਸੁਣਿਆ ਜਮਦੂਤ ਨੇੜੇ ਨਹੀਂ ਆਉਂਦੇ ਉਹਨਾਂ ਦੇ ਚਰਨਾਂ 'ਤੇ ਮੇਰੀ ਨਮਸਕਾਰ ਹੈ
ਜਿਹੜੇ ਬਾਬਾ ਕਾਲੂ ਦੇ ਕੁਮਾਰ ਬਣ ਕੇ ਉਹਨਾਂ ਦੇ ਸਪੁੱਤਰ ਬਣ ਕੇ ਸੰਸਾਰ ਵਿੱਚ ਆਏ। ਸਵਈਆ ਜਰ ਜਾਏ ਨਹੀਂ ਕਿਸ ਤੇ ਅਜਰੀ ਅਸ ਪਾਏ। ਅਸ ਜਰ ਜਾਏ ਨਹੀਂ ਕਿਸ ਤੇ ਅਜਰੀ ਅਸ ਅਸ ਦਿੱਲੀ ਦੀਪਕ ਹੈ, ਦੋਵੇਂ ਪਾਸੇ ਲੱਗੂਗਾ। ਗੁਰੂ ਅੰਗਦ ਸਾਹਿਬ ਦੀ ਮਹਿਮਾ ਕਰਦੇ ਨੇ ਕਵੀ ਜੀ, ਕਹਿੰਦੇ ਜਰ ਜਾਏ ਨਹੀਂ ਕਿਸ ਤੇ ਅਜਰੀ ਅਸ, ਕਹਿੰਦੇ ਅਸ ਅਜਰੀ ਅਸ ਅਜਿਹੀ ਅਜਾਰ ਵਸਤੂ ਜਿਹੜੀ ਸ਼ਕਤੀ ਹੈ, ਜਰ ਜਾਏ ਨਹੀਂ ਕਿਸ ਤੇ, ਜਿਹੜੀ ਕਿਸੇ ਕੋਲੋਂ ਜਰੀ ਨਹੀਂ ਜਾਂਦੀ। ਕਿਸੇ ਨੂੰ ਥੋੜ੍ਹੀ ਜਿਹੀ ਵੀ ਸ਼ਕਤੀ ਪ੍ਰਾਪਤ ਹੋ ਜਾਵੇ ਨਾ, ਤਾਕਤ ਹੋਵੇ, ਭਾਵੇਂ ਉਹ ਬਾਹਰੀ ਸੰਸਾਰੀ ਤਾਕਤ ਮਿਲ ਜੇ ਅਤੇ ਭਾਵੇਂ ਕਿਸੇ ਨੂੰ ਅੰਦਰੂਨੀ ਤਾਕਤ ਮਿਲ ਜੇ, ਕਹਿੰਦੇ ਵੀ ਉਹ ਬਹੁਤਿਆਂ ਕੋਲ ਜਰੀ ਨਹੀਂ ਜਾਂਦੀ। ਜਿਹੜੀ ਸ਼ਕਤੀ ਕਿਸੇ ਕੋਲ ਜਰੀ ਨਹੀਂ ਜਾਂਦੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਸਭ ਐਸੇ ਹਨ ਜੋ ਅਜਾਰ ਵਸਤੂ ਅਜਾਰ ਸ਼ਕਤੀਆਂ ਜੋ ਕਿਸੇ ਕੋਲੋਂ ਵੀ ਜਰੀਆਂ ਨਾ ਜਾਣ। ਅਸ ਪਾਏ ਗਏ ਸਗਰੇ ਔਰ ਮੈਂ, ਅਸ ਐਸੀਆਂ ਬੇਅੰਤੀ ਸ਼ਕਤੀਆਂ ਗੁਰੂ ਨਾਨਕ ਦੇਵ ਸਾਹਿਬ ਕੋਲੋਂ ਗੁਰੂ ਅੰਗਦ ਸਾਹਿਬ ਜੀ ਪ੍ਰਾਪਤ ਕਰਕੇ ਸਾਰੀਆਂ ਹੀ ਦਿਲ ਵਿੱਚ ਜਰ ਕੇ ਅੰਦਰ ਹੀ ਮਹਾਰਾਜ ਜਰ ਕੇ ਖਡੂਰ ਸਾਹਿਬ ਤਪਾ ਹੋਇਆ ਇੱਕ ਮੀਂਹ ਨਾ ਪੈਣ ਤੋਂ ਉਹਨੇ ਉੱਥੋਂ ਦੇ ਲੋਕਾਂ ਨੂੰ ਕਹਿ ਕਹਾ ਕੇ ਗੁਰੂ ਅੰਗਦ ਸਾਹਿਬ ਜੀ ਨੂੰ ਨਗਰ 'ਚੋਂ ਕਢਾ ਤਾ ਸੀ, ਮਹਾਰਾਜ ਤੁਸੀਂ ਇੱਥੋਂ ਚਲੇ ਜਾਓ। ਮਹਾਰਾਜ ਦੇ ਕੋਲ ਸ਼ਕਤੀਆਂ ਸਨ, ਤਪਾ ਦੇ ਕੋਲ ਕੁਝ ਵੀ ਨਹੀਂ ਸੀ, ਪਰ ਫਿਰ ਵੀ ਮਹਾਰਾਜ ਨੇ ਆਪਣੀ ਸ਼ਕਤੀ ਨਹੀਂ ਵਿਖਾਈ, ਅੰਦਰ ਹੀ ਜਰ ਕੇ ਗਰੀਬਨ ਵਾਸ ਸੱਚੇ ਪਾਤਸ਼ਾਹ ਕਿਸੇ ਨੂੰ ਥੋੜ੍ਹਾ ਜਿੰਨਾ ਜਣਾਇਆ ਨਹੀਂ ਅਤੇ ਚੁੱਪ ਕਰਕੇ ਖਡੂਰ ਸਾਹਿਬ ਤੋਂ ਗੁਰੂ ਅੰਗਦ ਦੇਵ ਮਹਾਰਾਜ ਚਲੇ ਗਏ ਸਨ। ਪਰ ਹੈ ਬੇਅੰਤ ਸ਼ਕਤੀਆਂ, ਕਹਿੰਦੇ ਵੀ ਜਿਹੜੀ ਚੀਜ਼ ਕਿਸੇ ਕੋਲ ਜਰੀ ਨਹੀਂ ਜਾਂਦੀ ਸ਼ਕਤੀ ਵਸਤੂ, ਐਸੀਆਂ ਬੇਅੰਤੀ ਸ਼ਕਤੀਆਂ ਤਾਕਤਾਂ ਗੁਰੂ ਨਾਨਕ ਸਾਹਿਬ ਕੋਲ ਗੁਰੂ ਅੰਗਦ ਦੇਵ ਜੀ ਨੂੰ ਪ੍ਰਾਪਤ ਹੋਈਆਂ ਅਤੇ ਉਹ ਸਾਰੀਆਂ ਸ਼ਕਤੀਆਂ ਆਪਣੇ ਦਿਲ ਵਿੱਚ ਹੀ ਜਰ ਗਏ, ਸਹਾਰ ਗਏ, ਕਦੇ ਪ੍ਰਗਟ ਨਹੀਂ ਕੀਤੀ ਮਹਾਰਾਜ ਨੇ। ਜਰਬੇ ਜਿਨਕੀ ਅਵਲੋਕ ਜਰਾ ਇੱਕ, ਤੇ ਜਰਬੇ ਜਿਨਕੀ ਕਹਿੰਦੇ ਵੀ ਜਿਨ੍ਹਾਂ ਦੀ ਅਵਲੋਕਣੀ ਨਿਗਾਹ ਦੀ, ਜਰਬੇ ਨਾਮ ਹੈ ਠੋਕਰ, ਸਤਿਗੁਰੂ ਮਹਾਰਾਜ ਦੀ ਨਿਗਾਹ ਦੀ ਠੋਕਰ ਜਿਹਨੂੰ ਵੱਜਦੀ ਹੈ ਨਾ, ਜਿਹਦੇ ਵੱਲ ਮਹਾਰਾਜ ਸਾਹਿਬ ਜੀ ਜਰਾ ਇੱਕ ਜਰਾ ਜੀ ਵੀ ਨਿਗਾਹ ਦੀ ਠੋਕਰ ਮਾਰ ਦੇਣ, ਕਿਰਪਾ ਕਰ ਦੇਣ। ਦੂਰ ਕਰੀ ਗਲ ਦੋਖਨ ਕੀ ਜਰ, ਆ ਕਹਿੰਦੇ ਵੀ ਬੇਅੰਤੀ ਦੋਖਾਂ ਦੀਆਂ ਜੜਾਂ ਹੀ ਮਹਾਰਾਜ ਸਾਹਿਬ ਨੇ ਕਿਰਪਾ ਦੀ ਨਿਗਾਹ ਦੇ ਨਾਲ ਦੂਰ ਕਰ ਦਿੱਤੀਆਂ। ਜਦੋਂ ਸਵੇਰੇ ਬੰਦਗੀ 'ਚੋਂ ਉਥਾਨ ਹੁੰਦੇ ਸਨ, ਚੌਂਕੜੇ 'ਚੋਂ ਉੱਠਦੇ ਹੁੰਦੇ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਅੰਮ੍ਰਿਤ ਵੇਲੇ, ਅਤੇ ਪਾਤਸ਼ਾਹ ਦੀ ਪਹਿਲੀ ਦ੍ਰਿਸ਼ਟੀ ਜਿਨ੍ਹਾਂ ਦੇ ਉੱਤੇ ਸੁਭਾਵਿਕ ਹੀ ਪੈਂਦੀ ਸੀ, ਕਿੱਡੀ ਵੀ ਵੱਡੀ ਬਿਮਾਰੀ ਰੋਗ ਦੁੱਖ ਹੋਵੇ ਉਹ ਸਹਿਜੇ ਹੀ ਦੂਰ ਹੋ ਜਾਂਦਾ ਸੀ। ਇਸ ਕਰਕੇ ਜਿੱਥੋਂ ਮਹਾਰਾਜ ਬੰਦਗੀ ਤੋਂ ਉੱਠਣ ਲੱਗਦੇ ਤਾਂ ਪਹਿਲਾਂ ਹੀ ਸਵੇਰੇ ਰੋਗੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ ਵੀ ਅੱਜ ਸਾਡੇ 'ਤੇ ਨਿਗਾਹ ਪੈ ਜੇ। ਜਿਹੜੇ ਮੰਜਿਆਂ ਦੇ ਚੁੱਕ ਕੇ ਲੋਕ ਲੈ ਕੇ ਆਉਂਦੇ ਉਹ ਆਪਣੇ ਸਿਰ 'ਤੇ ਮੰਜਾ ਰੱਖ ਕੇ ਫਿਰ ਘਰ ਨੂੰ ਲੈ ਕੇ ਜਾਂਦੇ। ਇਸ ਤਰ੍ਹਾਂ ਕਵੀ ਜੀ ਕਹਿੰਦੇ ਜਿਸ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਜਰਾ ਕੁ ਜਿੰਨੀ ਅਵਲੋਕਣੀ, ਥੋੜ੍ਹਾ ਜਿਹਾ ਵੀ ਮਹਾਰਾਜ ਕਿਰਪਾ ਦੀ ਨਿਗਾਹ ਦੀ ਜਿਹਦੇ ਵੱਲ ਠੋਕਰ ਮਾਰ ਦੇਣ, ਉਹਨਾਂ ਦੇ ਬੇਅੰਤੀ ਠੋਕਰ ਤਾਂ ਕਿਹਾ ਇੱਥੇ ਵੀ ਜਿਵੇਂ ਕੋਈ ਚੀਜ਼ ਪੁੱਟਣੀ ਹੋਵੇ ਤਾਂ ਉਹਨੂੰ ਠੋਕਰ ਮਾਰੀ ਦੀ ਹੈ ਨਾ, ਇਵੇਂ ਮਹਾਰਾਜ ਸਾਹਿਬ ਜੀ ਦੇ ਵੱਲ ਨਿਗਾਹ ਦੀ ਠੋਕਰ ਮਾਰ ਦੇਣ, ਉਹਦੇ ਅੰਦਰੋਂ ਦੁੱਖਾਂ ਦੀਆਂ ਜੜਾਂ ਹੀ ਪੁੱਟ ਦਿੰਦੇ, ਦੁੱਖੀ ਨਾਸ਼ ਕਰ ਦਿੰਦੇ ਹਨ। ਜਰ ਤੇ ਵਿਸਿਆਗਨ ਮੈਂ ਜਨ ਜੀ, ਜਿਹੜੇ ਜਨ ਸੇਵਕ ਵਿਸ਼ਿਆਂ ਦੀ ਅੱਗ ਵਿੱਚ ਸੜ ਬਲ ਰਹੇ ਹਨ, ਸ਼ਰਨਾਗਤ ਹੀ ਜਨ ਨਾਮ ਹਿਰਦੈ ਜਰ, ਉਹ ਜਿਹੜਾ ਵੀ ਸ਼ਰਨਾਗਤ ਮਹਾਰਾਜ ਦੀ ਸ਼ਰਨ ਵਿੱਚ ਆ ਗਿਆ, ਸਤਿਗੁਰੂ ਸਾਹਿਬ ਨੇ ਉਹਨਾਂ ਦੀ ਵਿਸ਼ਿਆਂ ਦੀ ਅੱਗ ਹੀ ਬੁਝਾ ਦਿੱਤੀ। ਗੁਰੂ ਅੰਗਦ ਸਾਹਿਬ ਨੇ ਕਿਵੇਂ ਬੁਝਾਈ? ਜਲ ਨਾਮ ਹਿਰਦੈ ਜਰ, ਪਰਮੇਸ਼ਰ ਦੇ ਨਾਮ ਰੂਪੀ ਜਲ ਨੂੰ ਉਹਨਾਂ ਸਿੱਖਾਂ ਦੇ ਹਿਰਦੇ ਜਿੱਥੇ ਪਹਿਲੇ ਵਿਸ਼ੇ ਵਾਸ਼ਨਾ ਦੀ ਅੱਗ ਬਲ ਰਹੀ ਸੀ, ਉੱਥੇ ਮਹਾਰਾਜ ਨੇ ਨਾਮ ਜਲ ਨੂੰ ਸਿੰਚਤਾ, ਨਾਮ ਜਲ ਦਾ ਸੱਟਾ ਦੇ ਕੇ ਤੇ ਸਭ ਦੇ ਅੰਦਰੋਂ ਵਿਸ਼ਿਆਂ ਦੀ ਅੱਗ ਹੀ ਖਤਮ ਕਰ ਦਿੱਤੀ। ਜਰ ਗਿਆਨ ਦਿਓ ਹਰ ਦਾਰਿਦ ਮੋਹ, ਅਤੇ ਜਰ ਗਿਆਨ ਦਿਓ ਹਰ ਦਾਰਿਦ ਮੋਹ, ਮੋਹ ਰੂਪੀ ਦਰਿੱਦਰ ਨੂੰ ਨਾਸ਼ ਕਰਨ ਵਾਸਤੇ ਗਿਆਨ ਰੂਪੀ ਧਨ ਮਹਾਰਾਜ ਨੇ ਬਖਸ਼ਿਆ। ਜਿਵੇਂ ਜਿਹਦੇ ਕੋਲ ਦਰਿੱਦਰ ਹੋਵੇ, ਧਨ ਦੇਣ ਦੇ ਨਾਲ ਉਹਦਾ ਦਰਿੱਦਰ ਗਰੀਬੀ ਦੂਰ ਹੁੰਦੀ ਹੈ ਨਾ, ਇਵੇਂ ਜਿਹੜਾ ਮੋਹ ਹੈ ਇਹ ਮਾਨੋ ਵੀ ਦਰਿੱਦਰ ਹੀ ਪਾਈ ਰੱਖਦਾ ਹੈ, ਅਤੇ ਮੋਹ ਰੂਪੀ ਦਰਿੱਦਰ ਨੂੰ ਨਾਸ਼ ਕਰਨ ਦੇ ਲਈ ਗਿਆਨ ਰੂਪੀ ਦੌਲਤ ਮਹਾਰਾਜ ਨੇ ਸੇਵਕਾਂ ਨੂੰ ਬਖਸ਼ੀ ਹੈ। ਨਮੋ ਗੁਰ ਅੰਗਦ ਹੋਏ ਨਿਤ ਹਾਜ਼ਰ, ਐਸੇ ਗੁਰੂ ਅੰਗਦ ਸਾਹਿਬ ਨੂੰ ਮੇਰੀ ਨਮਸਕਾਰ ਹੈ ਮਹਾਰਾਜ ਜੀ, ਉਹ ਨੇਤੀ ਤੁਸੀਂ ਹਾਜ਼ਰ ਹੀ ਰਹੋ ਮੈਨੂੰ,
ਹਾਜ਼ਰ ਨਾਜ਼ਰੀ ਮੈਂ ਤੁਹਾਨੂੰ ਜਾਣਾ, ਤੁਹਾਡੇ ਚਰਨਾਂ ਦੇ ਨਮਸਕਾਰ ਹੈ। ਕਵੀ ਕਹਿੰਦਾ ਪਾਤਸ਼ਾਹ ਤੁਸੀਂ ਹਾਜ਼ਰ ਨਾਜ਼ਰ ਹੋ ਕੇ ਮੇਰੇ ਵੀ ਸਮੂਹ ਦਰਿੱਦਰ ਜਿਹੜੇ ਹਨ ਰੁਕਾਵਟਾਂ ਨੂੰ ਦੂਰ ਕਰ ਦਿਓ, ਦੁਖੀਆਂ ਦੀਆਂ ਜੜ੍ਹਾਂ ਨਾਸ਼ ਕਰ ਦਿਓ। ਡਾਰਤ ਜੇ ਬਿਘਨ ਗਨ ਕੋ, ਚਿਤ੍ਰਪਦਾ ਛੰਦ ਤੀਸਰੇ ਪਾਤਸ਼ਾਹ ਦੀ ਮਹਿਮਾ ਕਹਿੰਦੇ ਨੇ ਵੀ ਜਿਹੜੇ ਗੁਰੂ ਅਮਰਦਾਸ ਸਾਹਿਬ ਡਾਰਤ ਜੇ ਬਿਘਨ ਗਨ ਕੋ, ਜਿਹੜੇ ਮਹਾਰਾਜ ਬੇਅੰਤੀ ਬਿਘਨਾਂ ਨੂੰ ਡਾਰ ਦੇਣ ਵਾਲੇ, ਪੁੱਟ ਸੁੱਟਣ ਵਾਲੇ, ਨਾਸ਼ ਕਰ ਦੇਣ ਵਾਲੇ ਹਨ। ਇਨਕੋ ਤਤਲ ਕਾਲਹਿ ਦੇਤ ਬਿੜਾਰ, ਮਹਾਰਾਜ ਸਾਹਿਬ ਜੀ ਆਪਣੇ ਸੇਵਕਾਂ ਨੂੰ ਜੋ ਜੋ ਵੀ ਚੀਜ਼ਾਂ ਵਿਘਨ ਪਾਉਂਦੀਆਂ ਨੇ, ਕਾਮ ਕ੍ਰੋਧ ਹੋਵੇ ਜਾਂ ਹੋਰ ਕੋਈ ਦੁਖੀ ਹੋਣ, ਉਹ ਤਤਕਾਲ ਝਾਟੀ ਮਹਾਰਾਜ ਉਹਨਾਂ ਨੂੰ ਬਿੜਾਰ ਦਿੰਦੇ ਨੇ, ਪੁੱਟ ਦਿੰਦੇ ਨੇ, ਵਿਘਨਾਂ ਨੂੰ ਨਾਸ਼ ਕਰ ਦਿੰਦੇ ਨੇ ਗੁਰੂ ਅਮਰਦਾਸ ਸਾਹਿਬ। ਡਾਰ ਦੋ ਬਿਨਸਤ ਭੇ ਜਗ ਮੈਂ, ਜਿਵੇਂ ਇੱਕ ਰੁੱਖ ਹੁੰਦਾ ਏ ਤੇ ਰੁੱਖ ਤੋਂ ਅੱਗੇ ਜਦੋਂ ਜੜ੍ਹਾਂ ਤੋਂ ਤਣਾ ਨਿਕਲਦਾ ਫਿਰ ਟਹਿਣੀਆਂ ਨਿਕਲਦੀਆਂ ਨੇ ਨਾ, ਇਵੇਂ ਗੁਰੂ ਅਮਰਦਾਸ ਸਾਹਿਬ ਜੀ ਤੋਂ ਅੱਗੇ ਸਿੱਖੀ ਦਾ ਬੂਟਾ ਫੈਲਾਉਣ ਦੇ ਲਈ ਡਾਰ ਦੋ ਬਿਨਸਤ, ਦੋ ਤੇ ਬਿਨਸਤ ਵੀਹ ਬਾਈ, ਬਾਈ ਕਹਿੰਦੇ ਵੀ ਜੋ ਟਹਿਣੀਆਂ ਨਿਕਲੀਆਂ ਜੋ ਮਹਾਰਾਜ ਸਾਹਿਬ ਨੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਬਾਈ ਮੰਜੀਆਂ ਦੀ ਮਰਿਆਦਾ ਗੁਰੂ ਅਮਰਦਾਸ ਨੇ ਤੋਰੀ ਹੈ। ਇਹ ਮੰਨੋ ਵੀ ਬਾਈ ਮੰਜੀਆਂ ਤਾਂ ਸਿੱਖੀ ਦਾ ਵਿਸਥਾਰ ਕਰਨ ਦੇ ਲਈ, ਬਾਈ ਟਹਿਣੀਆਂ ਹਨ। ਸਭ ਕੇ ਗੁਰ ਮੂਲ ਕੀਓ ਵਿਸਤਾਰ, ਤੇ ਇਹਨਾਂ ਸਾਰਿਆਂ ਦਾ ਮੂਲ ਮੁੱਢ ਰੂਪ ਜੜ੍ਹ ਰੂਪੀ ਗੁਰੂ ਅਮਰਦਾਸ ਸਾਹਿਬ ਆਪ ਨੇ, ਜਿਨ੍ਹਾਂ ਨੇ ਸਿੱਖੀ ਦਾ ਵਿਸਥਾਰ ਕੀਤਾ। ਜਿਵੇਂ ਜੜ੍ਹ ਤੋਂ ਅੱਗੇ ਤਣਾ ਬਣਦਾ, ਤਣੇ ਤੋਂ ਅੱਗੇ ਟਹਿਣੀਆਂ ਨਿਕਲਦੀਆਂ, ਸ਼ਾਖਾ ਨਿਕਲਦੀਆਂ, ਇਵੇਂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਿੱਖੀ ਦਾ ਮੁੱਢ ਬਣ ਕੇ ਪ੍ਰਗਟ ਹੋਏ। ਬਾਈ ਮੰਜੀਆਂ ਬਾਈ ਪ੍ਰਚਾਰਕ ਜਿਹੜੇ ਮਹਾਰਾਜ ਨੇ ਥਾਪੇ, ਮਾਨੋ ਇਹ ਉੱਤੋਂ ਟਹਿਣੀਆਂ ਪ੍ਰਗਟ ਹੋਈਆਂ ਅਤੇ ਟਹਿਣੀਆਂ ਤੋਂ ਅੱਗੇ ਸਿੱਖੀ ਦਾ ਬਹੁਤ ਹੀ ਵਿਸਥਾਰ ਕੀਤਾ। ਤਾਂਹੀਓ ਇਹ ਆਮ ਹੀ ਕਹਿੰਦੇ ਹੁੰਦੇ ਸੀ ਨਾ, ਗੋਇੰਦਵਾਲ ਸਿੱਖੀ ਦਾ ਧੁਰਾ। ਗੁਰੂ ਅਮਰਦਾਸ ਸਾਹਿਬ ਨੇ ਸਿੱਖੀ ਦਾ ਪ੍ਰਚਾਰ ਆਰੰਭ ਕੀਤਾ। ਤਾਰਨ ਕੋ ਜਨ ਕੇ ਗਨ ਕੋ, ਤੇ ਤਾਰਨ ਕੋ ਜਨ ਕੇ ਗਨ ਕੋ, ਸਮੂਹ ਜਿਹੜੇ ਸੇਵਕ ਸਨ, ਜਿਹੜੇ ਜਨ ਸਨ, ਉਹਨਾਂ ਨੂੰ ਸੰਸਾਰ ਤੋਂ ਤਾਰਨ ਦੇ ਵਾਸਤੇ ਗੁਰੂ ਅਮਰਦਾਸ ਜੀ ਨੇ ਸਤਨਾਮ ਦਿਓ ਸੋ ਕਰੇ ਭਵ ਪਾਰ, ਸਤਨਾਮ ਰੂਪੀ ਜਹਾਜ਼ ਬਖਸ਼ ਦਿੱਤਾ, ਉਹ ਤੇ ਚਾੜ ਕੇ ਅਨੇਕਾਂ ਹੀ ਜੀਵ ਤੀਸਰੇ ਸਤਿਗੁਰਾਂ ਸੰਸਾਰ ਤੋਂ ਪਾਰ ਕਰ ਦਿੱਤੇ। ਭਾਰਤ ਸਿੱਖਿਆਂ ਨਾ ਭਲਿਆਂ ਨਾ ਭੁੱਖਨ, ਭਲਿਆਂ ਦੀ ਕੁੱਲ ਦੇ ਵਿਭੂਸ਼ਣ ਗਹਿਣੇ ਦੀ ਨਿਆਈ ਫੱਗਣ ਵਾਲੇ ਗੁਰੂ ਅਮਰਦਾਸ ਸਾਹਿਬ ਆਪਣੇ ਸਿੱਖਾਂ ਦੀ ਪਾਲਣਾ ਆਪ ਕਰਦੇ ਹਨ, ਚੰਗੇ ਜੀਵਨ ਦੇ ਵਿੱਚ ਪਾਲਦੇ ਨੇ ਸਿੱਖਾਂ ਨੂੰ। ਦੁਖਨ ਡਾਰ, ਜਿਵੇਂ ਜਿਹੜਾ ਸੂਰਜ ਹੈ, ਸੂਰਜ ਸਾਧ ਸੰਗਤ ਜੀ ਹਨੇਰੇ ਨੂੰ ਨਾਸ਼ ਕਰ ਦਿੰਦਾ ਹੈ, ਇਵੇਂ ਭੁੱਖਨ ਦੀ ਸੂਰਜ ਦੀ ਨਿਆਈ ਮਹਾਰਾਜ ਸਿੱਖਾਂ ਦੇ ਹਨੇਰੇ ਵਰਗੇ ਦੁੱਖਾਂ ਨੂੰ ਨਾਸ਼ ਕਰਨ ਵਾਲੇ ਗੁਰੂ ਅਮਰਦਾਸ ਨੇ, ਉਹਨਾਂ ਦੀ ਚਰਨਾਂ ਦੇ ਨਮਸਕਾਰ ਹੋਵੇ। ਮੈਂ ਕਵੀ ਦੀ ਦੋਹਰਾ ਰਾਮ ਹੋਤੇ ਨਿਰਭਕੁਟਲ ਜਿਉ, ਆ ਕਵੀ ਚੌਥੇ ਪਾਤਸ਼ਾਹ ਦੀ ਮਹਿਮਾ ਕਰਦੇ ਕਹਿੰਦੇ ਵੀ ਜਿਵੇਂ ਰਾਮ ਹਤੇ ਨਿਰਭ ਕੁਟਲ ਜਿਉ, ਜਿਵੇਂ ਪਰਸ਼ੁਰਾਮ ਨੇ ਜਿਹੜੇ ਸ਼ਤਰੀ ਕੁਟਲ ਨੀਤੀ ਵਾਲੇ ਰਾਜੇ ਸਨ, ਉਹਨਾਂ ਨੂੰ 21 ਵਾਰਾਂ ਮਾਰਿਆ ਹੈ। ਮਾਰਿਓ ਰਾਮਨ ਰਾਮ, ਰਾਮ ਚੰਦਰ ਜੀ ਨੇ ਜਿਵੇਂ ਰਾਵਣ ਨੂੰ ਮਾਰਨਾ ਕੀਤਾ। ਰਾਮ ਜਥਾ ਮਗਪਾਲ ਪਰ, ਤੇ ਜਿਵੇਂ ਬਲਰਾਮ ਕ੍ਰਿਸ਼ਨ ਜੀ ਦੇ ਭਰਾ ਨੇ ਜਰਾਸੰਧ ਦੀ ਬੁਰੀ ਹਾਲਤ ਕੀਤੀ। ਸਿੱਖ ਤਮ ਪਰ ਗੁਰ ਰਾਮ, ਇਸੇ ਤਰ੍ਹਾਂ ਗੁਰੂ ਰਾਮਦਾਸ ਸਾਹਿਬ ਜੀ ਸਿੱਖਾਂ ਦੇ ਅਗਿਆਨ ਰੂਪੀ ਹਨੇਰੇ ਉੱਤੇ ਬਲਵਾਨ ਹੋ ਕੇ ਪੈਂਦੇ ਨੇ, ਨਾਸ਼ ਹੀ ਕਰ ਦਿੰਦੇ ਨੇ ਸਿੱਖਾਂ ਅੰਦਰੋਂ ਅਗਿਆਨਤਾ। ਸਾਰੇ ਨੇ ਕਾਸਿਓ ਵੇਦ ਤੇ, ਗੁਰੂ ਅਰਜਨ ਦੇਵ ਮਹਾਰਾਜ ਦੀ ਮਹਿਮਾ ਕਰਦੇ ਨੇ, ਪੰਚਮ ਪਾਤਸ਼ਾਹ ਨੇ ਦੁਨੀਆਂ ਦਾ ਜੋ ਗਿਆਨ ਸੀ ਆਤਮਕ, ਸਭ ਗਿਆਨ ਦੇ ਵਿੱਚੋਂ ਸਾਰ ਕੱਢਿਆ। ਜੋ ਗੁਰੂ ਗ੍ਰੰਥ ਸਾਹਿਬ ਹੈ, ਗਿਆਨ ਦੇ ਵਿੱਚੋਂ ਸ੍ਰੇਸ਼ਟ ਗਿਆਨ ਹੈ। ਜਗਤ ਦਿਖਾਇਆ ਸਾਰ, ਫਿਰ ਆਪਣੇ ਸਰੀਰ ਤੇ ਦੁੱਖ ਝੱਲ ਲਏ ਲੋਹ ਦੇ ਚੌਂਕੜਾ ਮਾਰ ਕੇ, ਤੇ ਸਾਰਾ ਜਗਤ ਅਸਾਰ ਝੂਠਾ ਨਾਸ਼ਵੰਤ ਹੈ, ਦੇਹ ਨਾਸ਼ਵੰਤ ਹੈ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਕੌਤਕ ਕਰਕੇ ਆਪ ਵਿਖਾ ਦਿੱਤਾ ਵੀ ਭਾਈ ਇਹ ਜਗਤ ਨਾਸ਼ਵੰਤ ਮਿਥਿਆ ਹੈ। ਸਾਰ ਗੁਰੂ ਅਰਜਨ ਲਈ, ਉਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰ ਕੀ ਹੁੰਦੀ ਵੀ ਸੰਭਾਲ ਕੀਤੀ, ਖਬਰ ਲੈਣਾ ਕੀਤੀ, ਕਿਹਨਾਂ ਦੀ ਲਈ ਹੈ। ਨਿਜ
जन की संसार। जो महाराज दे जन सेवक सन जगत विच विचर रहे अपने समूह सिख सेवकां दी सार संभाल खबरदारी गुरु अंगद देव महाराज साहब ने लई भाव वाहिगुरु। गुरु अर्जन देव साहब सच्चे पातशाह ने लई भाव गुरु अर्जन देव जी ने सारे ही सिख सेवकां नूं तार दिता। ताइयों तां वचन आपां पढ़दे आ जप्यो जिने अर्जन देव गुरु फिर संकट जोन गर्भ ना आयो जां कल युग जहाज अर्जन गुरु सगल सृष्ट लग बेहतर हो। ऐसे गुरु अर्जन देव नूं नमस्कार है कवि दी सोरठा हर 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 गोबिंद तुरकन। पंजां सतगुरां दे मंगल हो गए ने समा हो गया है फिर पंज सतगुरां दे मंगल ते अगे गुरु गोबिंद सिंह महाराज दी कथा जो कवि जी आरंभ करनगे ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਵਣ ਕਰਾਂਗੇ। ਇਵੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਕਥਾ ਦੀ ਅੱਜ ਤੋਂ ਆਰੰਭਤਾ ਸਾਧ ਸੰਗਤ ਹੋ ਗਈ ਹੈ ਅਤੇ ਕਥਾ ਆਰੰਭ ਕਰਨ ਤੋਂ ਪਹਿਲਾਂ ਗੁਰਾਂ ਨੂੰ ਮਨਾ ਰਹੇ ਨੇ ਗੁਰਾਂ ਨੂੰ ਪੂਜ ਰਹੇ ਨੇ ਕਵੀ ਜੀ। ਉਹਨਾਂ ਦੇ ਮਨ ਵਿੱਚ ਸ਼ਰਧਾ ਹੈ ਵੀ ਜੇ ਮੈਂ ਗੁਰਾਂ ਨੂੰ ਮਨਾਵਾਂਗਾ ਪੂਜਾਂਗਾ ਤਾਂ ਜੋ ਇਹ ਕਥਾ ਵਿੱਚ ਕੋਈ ਵਿਗੜ ਨਹੀਂ ਪਵੇਗਾ। ਐਸੀ ਸ਼ਰਧਾ ਭਾਵਨਾ ਦੇ ਨਾਲ ਇਹ ਪਵਿੱਤਰ ਇਤਿਹਾਸ ਦਾ ਗ੍ਰੰਥ ਕਹਿ ਰਹੇ ਹਨ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ ਬਾਰਵੀਂ ਰਾਹ ਦੀ ਸੰਪੂਰਨਤਾ ਹੋਈ ਹੈ ਅਤੇ ਛਿਆਂ ਰੁੱਤਾਂ 'ਚੋਂ ਪਹਿਲੀ ਰੁੱਤ ਦੀ ਆਰੰਭਤਾ ਹੋਈ ਹੈ। ਜਿਵੇਂ ਪਹਿਲਾਂ ਵੀ ਅੱਜ ਵੀ ਆ ਰਿਹਾ ਵੀ ਸੂਰਜ ਗੁਰਪ੍ਰਤਾਪ ਸੂਰਜ ਗ੍ਰੰਥ ਨਾਮ ਕਿਉਂ ਹੈ। ਦਸਾਂ ਗੁਰਾਂ ਦੇ ਮੰਗਲਾਂ ਤੋਂ ਬਾਅਦ ਫਿਰ ਇੱਕ ਵਾਰਾਂ ਕਵੀ ਜੀ ਸਾਨੂੰ ਸਮਝਾਉਣ ਦੇ ਲਈ ਵੀ ਜਿਵੇਂ ਸੂਰਜ ਉਤਰੈਣ ਅਤੇ ਦਖਰੈਣ ਵਿੱਚ ਰਹਿੰਦਾ ਹੈ, ਜਿਵੇਂ ਸੂਰਜ 12 ਰਾਸ਼ਾਂ ਵਿੱਚ ਵਿਚਰਦਾ ਹੈ, ਜਿਵੇਂ ਸੂਰਜ ਕਰਕੇ ਹੀ 6 ਰੁੱਤਾਂ ਬਣਦੀਆਂ ਹਨ, ਉਹ ਸਾਰਾ ਹੀ ਪ੍ਰਕਾਰ ਲੈ ਕੇ ਗੁਰੂ ਨਾਨਕ ਸਾਹਿਬ ਦੀ ਜੋ ਜੋਤ ਹੈ ਇਹਦਾ ਮਾਨੋ ਵੀ ਸੂਰਜ ਹੀ ਹੈ, ਇਹ ਤਾਂ ਚਾਨਣ ਹੀ ਦੇ ਰਹੀ ਹੈ। ਮਹਾਰਾਜ ਸਾਹਿਬ ਦਾ ਜਿਹੜਾ ਅੱਗੇ ਜਸ ਹੋ ਰਿਹਾ ਜੋ ਕਥਾ ਹੋ ਰਹੀਆਂ ਨੇ ਜਿਵੇਂ ਸੂਰਜ ਵਿਚਰਦਾ ਹੈ ਮਰਿਆਦਾ ਦੇ ਵਿੱਚ, ਇਵੇਂ ਇਹ ਕਵੀ ਜੀ ਨੇ ਗ੍ਰੰਥ ਦਾ ਨਿਯਮ ਬਣਾਇਆ ਹੈ ਵੀ ਗੁਰੂ ਦੀ ਵਡਿਆਈ ਸੂਰਜ ਦੀ ਨਿਆਈ 12 ਰਾਸਾਂ 'ਚ ਵੀ ਵਿਚਰ ਰਹੀ ਹੈ, 6 ਰੁੱਤਾਂ ਦੇ 2 ਐਨ ਦੇ ਵਿੱਚ ਵੀ ਸਤਿਗੁਰੂ ਦੀ ਵਡਿਆਈ ਸੁਭਾਏਮਾਨ ਹੋ ਰਹੀ ਹੈ। ਗੁਰਬਾਣੀ ਸਤਿਗੁਰੂ ਸਾਹਿਬ ਜੀ ਦੇ ਪਵਿੱਤਰ ਗੁਰਬਾਣੀ ਦੇ ਬਚਨ ਜੋ ਆਏ ਉਹਨਾਂ ਦੀ ਵਿਚਾਰ ਕਰਦੇ ਹਾਂ, ਗੁਰ ਇਤਿਹਾਸ ਦੀ ਵਿਚਾਰ ਕਰਦੇ ਹਾਂ, ਗੁਰਾਂ ਦਾ ਮਹਿਮਾ ਮੰਡਨ ਕਰਦੇ ਹਾਂ, ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ। ਸਤਿਗੁਰੂ ਸਾਹਿਬ ਅਤੇ ਸਤਿਗੁਰੂ ਦੀ ਸਿੱਖ ਸੰਗਤ ਸਦਾ ਹੀ ਬਖਸ਼ਣ ਹਾਰ ਬਖਸ਼ਿੰਦ ਹੈ ਬਖਸ਼ ਲੈਣਾ। ਸਾਰਨੇ ਕਾਸਿਓ ਬੇਦ ਤੇ ਜਗਤ ਦਿਖਾਏ ਆਸਾਰ, ਸਾਰ ਗੁਰੂ ਅਰਜਨ ਲਈ ਨਿਜ ਜਨ ਕੀ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰਥ ਅਗਮ ਪੂਰਨ ਮੋਹੇ ਮਯਾ ਤਾਰ, ਅੰਧ ਕੋਪ ਮਹਾ ਭਿਆਨ ਨਾਨਕ ਪਾਰੇ ਉਤਾਰ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਕਥਾ ਨਿਤਾ ਪ੍ਰਤ ਹੋਤ ਹੈ ਸੁਨਹਿ ਸਿੰਘ ਸੁਜਾਨ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੂਤਰੇ ਪਾਰ, ਜੋ ਸ਼ਰਧਾ ਕਰ ਸੇਵਨ ਦੇ ਵਾਹਿਗੁਰੂ ਪਾਰੇ ਉਤਾਰਨ ਹਾਰ, ਜੋ ਸ਼ਰਧਾ ਕਰ ਸੇਵਨ ਦੇ ਵਾਹਿਗੁਰੂ